साहिब जी। तिर कवन कवन गुण कह कह गावा, तू साहिब गुणी निधाना, तुमरी महिमा वर्ण न सका, तू ठाकुर ऊच भगवाना, जन्म जन्म के दुख निवारे, सुखा मन साधार, दर्शन पेट तो होत निहाला, हरदा नाम विचार, मेरा वैद गुरु गोविंदा, हर हर नाम औखुद मुख देव, काटे जम की फंदा, मेरा वैद गुरु गोविंदा, हर हर नाम औखुद मुख देव, काटे जम की फंदा, परम सम्मान योग तन तन शब्द गुरु श्री गुरु ग्रंथ साहिब सच्चे पातशाह महाराज जी की पावन अते पवित्र मुबारक गोद अंदर जुड़ बैठे सत्कार योग सतसंगी जनों, सिखी लहर के तहत रखे गए गुरमत समागम विच अज सवेर दा दीवान आप जी दे इस गुरुद्वारा साहिब विच सजाया गया है, जिस विच हाजरियां भरदियां होइयां सतगुर की बाणी का पाठ आप जी ने श्रवण किया है। उस तो उपरंत भाई गुरप्रीत सिंह, भाई हरजिंदर सिंह सबराज तिना पासों गुरमत दीयां विचारां श्रवण कीतियां हन। भावें कि समाज की एक बहुत वड्डी आदत बन गई है इलाके वाइज, जिदा जिदा इलाके विच संगत किते सुचेत है, किते वहमां भरमां पखंडां विच पई है, जिस जिस इलाके विच सतगुर की बाणी का प्रचार होया है, संगतां दे विच जागरूकता भी आई है, संगत सुचेत भी हुई है, पर जिन्हां इलाकियां विच सतगुर की बाणी केवल नमस्कार की गई है, पढ़िया ते विचारिया नहीं गया, उत्थे असी केवल हफ्ते बाद एक बार दीवान सजा लिया, पाठ होया, प्रसाद पानी बनिया, लंगर बनिया, ते छाके घरां नूं चले गए। एक महीने विच चार के दीवान आम गुरुद्वारों में सजदे ने, भी चार बार महीने में आप आना है, कितने कोई मंगलवार का दीवान सजा लेंदा है, कितने ऐतवार का दीवान सजदा है, पर वास्तविक सजाई यह सी कि सिख ने रोज़ गुरु के कोलों ज्ञान प्राप्त करना है। जिवें रोटी बिना नागे तो खाधी जाती है, सवेरे छकी जाती है, दुपहरे खाधी जाती है, रात को इशनान गर्मियों में तो कई बार तीन बार किया जाता है, नहीं तो लगती बार मनुख दो बार तो इशनान करता ही है। जिवें शरीर वास्ते रोटी खानी बड़ी जरूरी है, साफ सुथरे कपड़े पाने, इशनान करना बड़ा जरूरी है, इस तरह साध संगत सतगुर की बाणी पढ़नी ते विचारनी ज्ञान प्राप्त करना भी बहुत जरूरी है। आओ तुहाडा धन्नवाद, बड़ी एकाग्रता दे नाल बैठे हो, एक बार बुलंद आवाज में सारी संगत फतेह बुलाओ, सारी संगत आखो जी वाहिगुरु जी का खालसा वाहिगुरु जी की फतेह। देखो साध संगत, मनुख अपने घर दे विच अरोगता चाहुंदा है भी मेरे घर विच किसी भी प्रकार की बीमारी ना हो। जदों घर विच बीमारी आन वड़दी है, उस बीमारी नूं दूर करन वास्ते बंदा फिर डॉक्टर की भाल विच, हॉस्पिटल की भाल विच तुरदा है। कई बार दवाई लेंदियां लेंदियां ठीक ना हो, फिर किसी रिश्तेदार कोलों पिंड विचों किसी सज्जन मित्र नूं पुछदा है, भाई तैनूं कित्थों ये जिहड़ी बीमारी है,
ਤੂੰ ਕਿੱਦਾਂ ਖਹਿੜਾ ਛਡਾਇਆ, ਕਿਹੜੇ ਡਾਕਟਰ ਕੋਲ ਗਿਆ, ਕਿਹੜੇ ਵੈਦ ਕੋਲ ਗਿਆ, ਫਿਰ ਉਹ ਦੱਸਦਾ ਫਲਾਣੀ ਜਗ੍ਹਾ ਗਿਆ, ਉੱਥੋਂ ਮੈਂ ਡਾਕਟਰ ਕੋਲੋਂ ਦਵਾਈ ਲਈ, ਮੈਂ ਠੀਕ ਹੋ ਗਿਆ। ਜਿੱਥੋਂ ਤੱਕ ਤੇ ਸਰੀਰ ਦੀ ਬਿਮਾਰੀ ਦੀ ਗੱਲ ਹੈ, ਕਿਸੇ ਨੂੰ ਕਿਸੇ ਡਾਕਟਰ ਦੇ ਕੋਲੋਂ ਜਾ ਕੇ ਦਵਾਈ ਹੈ ਜਿਹੜੀ ਹੈ ਉਹ ਅਸਰ ਕਰੇਗੀ, ਕਿਸੇ ਨੂੰ ਕਿਸੇ ਜਗ੍ਹਾ ਤੋਂ ਜਾ ਕੇ ਦਵਾਈ ਅਸਰ ਕਰੇਗੀ, ਪਰ ਜਿਹੜੀ ਮਾਨਸਿਕ ਬਿਮਾਰੀ ਹੈ, ਮਾਨਸਿਕ ਰੋਗ ਨੇ, ਇਹਨਾਂ ਦਾ ਇਲਾਜ ਕੇਵਲ ਇੱਕ ਥਾਂ 'ਤੇ ਹੈ। ਜਦੋਂ ਅਸੀਂ ਮਾਨਸਿਕ ਬਿਮਾਰੀਆਂ ਦੀ ਗੱਲ ਕਰਦੇ ਹਾਂ, ਇਹਦਾ ਇਲਾਜ ਇੱਕੋ ਹੀ ਹੈ। ਚਾਹੇ ਕੋਈ ਅਮੈਰੀਕਾ ਵਿੱਚ ਪੈਦਾ ਹੋਇਆ, ਉਹਦਾ ਇਲਾਜ ਵੀ ਇੱਕ ਹੀ ਹੈ। ਚਾਹੇ ਕੋਈ ਜਪਾਨ ਵਿੱਚ ਪੈਦਾ ਹੋਇਆ, ਉਹਦਾ ਇਲਾਜ ਵੀ ਇੱਕ ਹੀ ਹੈ। ਚਾਹੇ ਕੋਈ ਪੰਜਾਬ ਵਿੱਚ ਪੈਦਾ ਹੋਇਆ, ਉਹਦਾ ਵੀ ਇਲਾਜ ਇੱਕ ਹੈ। ਇਲਾਜ ਵੱਖਰੇ ਵੱਖਰੇ ਨੇ, ਸਰੀਰ ਦੀਆਂ ਬਿਮਾਰੀਆਂ ਵੱਖਰੀਆਂ ਵੱਖਰੀਆਂ ਹੋ ਸਕਦੀਆਂ ਅਤੇ ਇਲਾਜ ਵੱਖਰੇ ਵੱਖਰੇ ਹੋ ਸਕਦੇ ਨੇ, ਪਰ ਜਿਹੜੇ ਮਾਨਸਿਕ ਰੋਗ ਨੇ, ਮਨ ਦੇ ਰੋਗ ਨੇ, ਇਹਨਾਂ ਦਾ ਇਲਾਜ ਇੱਕੋ ਹੀ ਹੈ। ਅਤੇ ਇਲਾਜ ਹੋਰ ਕਿਸੇ ਕੋਲ ਨਹੀਂ ਹੈ, ਇਲਾਜ ਮਨੁੱਖ ਦੇ ਆਪਣੇ ਕੋਲ ਹੈ। ਕੋਈ ਕਿਸੇ ਨੂੰ ਦੂਜਾ ਠੀਕ ਨਹੀਂ ਕਰ ਸਕਦਾ, ਮਨੁੱਖ ਨੇ ਆਪਣੇ ਆਪ ਨੂੰ ਆਪ ਠੀਕ ਕਰਨਾ। ਥੋੜ੍ਹਾ ਜਿਹਾ ਭੈਣੋ ਤਵੱਜੋ ਦੇ ਕੇ ਸੁਣਨਾ, ਆਪਾਂ ਗੁਰਮਤ ਦੀਆਂ ਵਿਚਾਰਾਂ ਸਾਂਝੀਆਂ ਕਰਨੀਆਂ ਨੇ, ਜਿਹੜੇ ਸ਼ਬਦ ਆਪਾਂ ਹੁਣੇ ਪਾਠ ਕੀਤਾ, ਵਿਚਾਰ ਸਾਂਝੇ ਕਰਨੇ, ਕਿਉਂਕਿ ਬਾਣੀ ਦਾ ਜਿਹੜਾ ਪਾਠ ਹੈ ਨਾ, ਕੀਰਤਨ ਹੈ, ਉਦੋਂ ਸਾਡਾ ਮਨ ਇੱਧਰ ਉੱਧਰ ਜਾਂਦਾ, ਗੱਲ ਵੱਖਰੀ ਹੈ। ਜਾਣਾ ਤਾਂ ਉਦੋਂ ਵੀ ਨਹੀਂ ਚਾਹੀਦਾ, ਪਰ ਜਦੋਂ ਵਿਚਾਰ ਹੋ ਰਹੀ ਹੋਵੇ ਨਾ, ਮਨ ਇਕਾਗਰ ਹੋਣਾ ਬੜਾ ਲਾਜ਼ਮੀ ਹੈ। ਤੁਸੀਂ ਘਰਾਂ 'ਚ ਟੀ ਵੀ ਵੇਖਦੇ ਹੋ ਨਾ, ਕਿੰਨੇ ਧਿਆਨ ਨਾਲ ਅਸੀਂ ਸੀਰੀਅਲ ਵੇਖਦੇ ਹਾਂ ਵੀ ਜੇ ਮਾੜਾ ਜਿਹਾ ਧਿਆਨ ਉੱਪਰ ਗਿਆ ਤਾਂ ਸਾਨੂੰ ਇਹਦੀ ਸਟੋਰੀ ਸਮਝ ਨਹੀਂ ਆਉਣੀ, ਭਾਵੇਂ ਉਹਨਾਂ ਵਿੱਚੋਂ ਮਿਲਣਾ ਕੁਝ ਨਹੀਂ ਸਾਨੂੰ। ਜਿੰਨਾ ਸਮਾਂ ਸਾਡਾ ਬਰਬਾਦ ਇਹਨਾਂ ਚੀਜ਼ਾਂ ਨੇ ਕੀਤਾ ਹੈ ਨਾ, ਜਦੋਂ ਅਸੀਂ ਬਾਣੀ ਪੜ੍ਹਨੀ, ਵੱਡੀ ਗੱਲ, ਸਾਡੇ ਕੋਲ ਟਾਈਮ ਹੈ ਨਾ ਜੀ, ਸਾਡੇ ਕੋਲ ਕਿੱਥੇ ਟਾਈਮ ਹੈਗਾ। ਜੇ ਆਪਾਂ ਰੋਜ਼ ਦਾ ਐਵਰੇਜ ਕੱਢੀਏ ਨਾ, 1 ਤੋਂ 2 ਘੰਟੇ ਟੀ ਵੀ ਸਾਡਾ ਰੋਜ਼ ਖਰਾਬ ਕਰਦਾ, ਨਹੀਂ ਕਰਦਾ ਤਾਂ ਦੱਸਦੇ, 1 ਤੋਂ 2 ਘੰਟੇ ਟੀ ਵੀ ਸਾਡਾ ਰੋਜ਼ ਸਮਾਂ ਖਰਾਬ ਕਰਦਾ। ਤੁਸੀਂ ਕਹੋਗੇ ਨਾ ਜੀ ਖਰਾਬ ਨਹੀਂ ਕਰਦਾ, ਅਸੀਂ ਤਾਂ ਉਹਦੇ ਵਿੱਚੋਂ ਬੜਾ ਕੁਛ ਸਿੱਖਦੇ, ਪਤਾ ਕੀ ਵੀ ਨੋਹ ਨੇ ਸਾਥ ਨਾਲ ਲੜਨਾ ਕਿਵੇਂ, ਜਿਹਨੂੰ ਨਨਾਣ ਪੇਕੇ ਆਵੇ ਅਤੇ ਮੂੰਹ ਕਿੱਦਾਂ ਭਰਜਾਈ ਨੇ ਫਲਾਉਣਾ ਵੀ ਹੁਣ ਕਿਤੇ ਘਰੋਂ ਲੈ 2 ਸੂਟ ਹੀ ਨਾ ਲੈ ਜਾਏ, ਇੱਦਾਂ ਹੀ ਹੈ ਨਾ, ਇਹੋ ਜਿਹੀ ਸਿੱਖਦੇ ਹਾਂ ਆਪਾਂ ਵੀ ਜਿਹੜੀ ਨਨਾਣ ਸਾਰੀ ਜ਼ਿੰਦਗੀ ਘਰ ਦੀ ਮਾਲਕ ਰਹੀ, ਅੱਜ ਭਰਜਾਈ ਆ ਗਈ ਅਤੇ ਨਨਾਣ ਵਿਚਾਰੀ ਡਰਦੀ ਕਮਰੇ ਸਮਝ ਜਾਂਦੀ ਵੀ ਭਰਜਾਈ ਨੇ ਪਤਾ ਨਹੀਂ ਹੱਥੋਂ ਚੀਜ਼ ਹੀ ਨਾ ਫੜ ਲਏ ਮੇਰੇ, ਉਹ ਵਿਚਾਰੀ ਡਰਦੀ ਡਰਦੀ। ਉਹ ਜਿਹੜੇ ਪੰਜਾਬੀ ਸੱਭਿਅਤਾ ਦੇ ਗਾਣੇ ਸੀ ਨਾ, ਉਹ ਐਵੇਂ ਨਹੀਂ ਸਨ ਵੀ ਹੁਣ ਨਹੀਂ ਮਾਂ ਮੈਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ, ਭਾਵੇਂ ਕਿ ਇਹਨਾਂ ਨੂੰ ਅਸੀਂ ਅਸ਼ਲੀਲਤਾ ਵਾਲੇ ਬੰਨੇ ਪਰੋਸ ਲਿਆ, ਪਰ ਸੱਚਾਈ ਸੀ ਮਾਂ ਜਿੰਦੀ ਹੈ, ਧੀ ਦਾ ਪੇਕਾ ਹੈ, ਮਾਂ ਮਰ ਗਈ। ਜੇ ਤਾਂ ਭਰਜਾਈ ਵਿੱਚ ਗੁਣ ਮਾਂ ਵਾਲੇ ਹੋਣਗੇ ਤਾਂ ਨਨਾਣ ਭੱਜੀ ਆਏਗੀ, ਜੇ ਭਰਜਾਈ ਕੋਲ ਸੱਸ ਵਾਲੇ ਮਾਂ ਵਾਲੇ ਗੁਣ ਨਾ ਹੋਏ, ਕਿਤੇ 2 ਸਾਲਾਂ ਬਾਅਦ ਆ ਗਈ ਨਾ ਆ ਗਈ, ਆ ਗਈ ਅਤੇ ਮੂੰਹ ਵੱਟ ਲਿਆ। ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਇਹ ਚੰਗੇ ਗੁਣ ਸਿੱਖਣੇ ਸਨ, ਚੰਗੀਆਂ ਵਿਚਾਰਾਂ ਸਿੱਖਣੀਆਂ ਸਨ। ਅੱਜ ਸਾਡਿਆਂ ਪਰਿਵਾਰਾਂ ਵਿੱਚ ਤਰੇੜਾਂ ਪੈਣ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਸਾਡੇ ਕੋਲ ਗੁਰੂ ਦੀ ਮੱਤ ਨਹੀਂ ਹੈ। ਆਓ ਮਾਲਕ ਕਿਰਪਾ ਕਰੇ, ਜਿਸ ਸ਼ਬਦ ਦਾ ਆਪਾਂ ਸਤਸੰਗ ਹੁਣੇ ਪਾਠ ਕੀਤਾ ਹੈ, ਗੁਰਦੇਵ ਨੇ ਇਸ ਸ਼ਬਦ ਵਿੱਚ ਵੈਦ ਦੀ ਗੱਲ ਕੀਤੀ ਹੈ ਅਤੇ ਇਲਾਜ ਦੀ ਗੱਲ ਕੀਤੀ ਹੈ। ਆਓ ਆਪਾਂ ਸਾਰੇ ਆਪਣੇ ਅੰਦਰ ਦੀਆਂ ਬਿਮਾਰੀਆਂ ਨੂੰ ਠੀਕ ਕਰਨ ਵਾਸਤੇ ਆਪਣਾ ਵੈਦ ਗੁਰੂ ਨੂੰ ਬਣਾਈਏ। ਇਹਨਾਂ ਤੁਕਾਂ ਨੂੰ ਪੜ੍ਹੀਏ, ਫਿਰ ਆਪਾਂ ਵਿਚਾਰ ਆਰੰਭ ਕਰਦੇ ਹਾਂ। ਦੁਬਾਰਾ ਨਾ ਕਹਿਣਾ ਪਵੇ, ਸੌਖੀਆਂ ਤੁਕਾਂ ਨੇ ਸਾਰੇ ਪੜ੍ਹੋ। ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ। ਪੜ੍ਹੋ ਭੈਣੋ ਪੜ੍ਹੋ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ। ਹਰ ਹਰ ਨਾਮ ਓ ਖੁਦ ਮੁਖ ਦੇਵ, ਹਰ ਹਰ ਨਾਮ ਓ ਖੁਦ ਮੁਖ ਦੇਵੈ, ਕਾਟੈ ਜਮ ਕੀ ਫੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ।
ਪਾਤਸ਼ਾਹ ਕਹਿੰਦੇ ਨੇ ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਗੁਰੂ ਵੈਦ ਹੈ ਜਿਹੜਾ ਮੇਰਾ ਇਲਾਜ ਕਰਦਾ। ਵੇਖੋ ਮਾਨਸਿਕ ਤੌਰ 'ਤੇ ਅੱਜ ਅਸੀਂ ਰੋਗੀ ਹਾਂ ਨਾ, ਸਤਸੰਗਤ ਅਸੀਂ ਗੁਰਦੁਆਰੇ ਆਉਂਦੇ ਹਾਂ, ਗੁਰੂ ਕੋਲ ਆਣ ਕੇ ਅਰਦਾਸਾਂ ਕਰਦੇ ਹਾਂ, ਪਾਠ ਕਰਦੇ ਹਾਂ, ਅਤੇ ਜਿਹੜੇ ਦੁਕਾਨਦਾਰ ਨੇ ਉਹਨਾਂ ਨੇ ਆਪਣੀਆਂ ਦੁਕਾਨਾਂ ਖੋਲ੍ਹੀਆਂ ਹੋਈਆਂ ਨੇ ਕਿ ਇਹਨਾਂ ਨੂੰ ਲੁੱਟਣਾ ਕਿਵੇਂ ਹੈ, ਅਤੇ ਗੁਟਕਿਆਂ ਦੇ ਨਾਮ ਰੱਖ ਦਿੱਤੇ ਦੁੱਖ ਭੰਜਣੀ। ਤੁਸੀਂ ਆਪਣੇ ਘਰਾਂ 'ਚ ਵੇਖ ਲਿਓ, ਗੁਰਦੁਆਰਿਆਂ 'ਚ ਵੀ ਕਈਆਂ ਥਾਵਾਂ 'ਤੇ ਪਏ ਹੁੰਦੇ ਨੇ, ਦੁੱਖ ਭੰਜਣੀ ਦੇ ਨਾਂ ਹੇਠ ਇੱਕ ਪੋਥੀ ਤਿਆਰ ਕੀਤੀ, ਗੁਟਕਾ ਤਿਆਰ ਕੀਤਾ, ਕਿਉਂਕਿ ਦੁੱਖ ਭੰਜਣ ਭਾਵ ਦੁੱਖਾਂ ਤੋਂ ਸਾਡਾ ਖਿਹੜਾ ਛੁੱਟ ਜਾਏ। ਉਹਦੇ ਵਾਸਤੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਕੁਝ ਸ਼ਬਦ ਚੁਣ ਲਏ ਗਏ, ਪੋਥੀ ਦਾ ਨਾਮ ਰੱਖ ਦਿੱਤਾ ਗਿਆ। ਸਾਨੂੰ ਬੜਾ ਚੰਗਾ ਲੱਗਾ, ਅਸੀਂ ਬਾਜ਼ਾਰੋਂ ਖਰੀਦ ਕੇ ਘਰ ਲੈ ਆਏ, ਅਸੀਂ ਸਿਰਫ ਉਹਨਾਂ ਸ਼ਬਦਾਂ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਕੀ ਕੋਈ ਬੰਦਾ ਗਰੰਟੀ ਨਾਲ ਕਹਿ ਸਕਦਾ ਕੇਵਲ ਮੈਂ ਇਹ ਸ਼ਬਦ ਪੜ੍ਹੇ ਨੇ ਹੁਣ ਮੇਰੇ ਘਰ ਵਿੱਚੋਂ ਸਾਰੇ ਦੁੱਖ ਨਿਕਲ ਗਏ ਨੇ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਵਿੱਚ ਦੁੱਖ ਭੰਜਣੀ ਸਿਰਲੇਖ ਹੇਠ ਕੋਈ ਸ਼ਬਦ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਵੇਂ ਸੁਖਮਣੀ ਬਾਣੀ ਹੈ, ਆਸਾ ਕੀ ਵਾਰ ਦੀ ਬਾਣੀ ਹੈ, ਜੈਸਰੀ ਕੀ ਵਾਰ ਹੈ ਆਦਿਕ ਬਾਣੀਆਂ ਨੇ, ਇੱਦਾਂ ਦੁੱਖ ਭੰਜਣੀ ਸਿਰਲੇਖ ਹੇਠ ਕੋਈ ਬਾਣੀ ਨਹੀਂ ਹੈ। ਪਰ ਜਿਹੜੇ ਦੁਕਾਨਦਾਰ ਨੇ ਉਹਨਾਂ ਨੇ ਆਪਣੀ ਦੁਕਾਨ ਚਲਾਉਣ ਵਾਸਤੇ ਵੱਖ ਵੱਖ ਸ਼ਬਦ ਲਏ, ਉਹਨਾਂ ਦਾ ਇੱਕ ਗੁਟਕਾ ਪੋਥੀ ਤਿਆਰ ਕਰ ਦਿੱਤੀ ਅਤੇ ਮਾਰਕੀਟ ਵਿੱਚ ਆ ਗਈ। ਅਸੀਂ ਖਰੀਦ ਕੇ ਘਰਾਂ ਨੂੰ ਲੈ ਆਉਂਦੀਆਂ ਵੀ ਸ਼ਾਇਦ ਇਹ ਜਿਹੜੇ ਦੁੱਖ ਨੇ ਨਾ ਸਾਡੇ, ਇਹ ਸਾਡੇ ਮੁੱਕ ਜਾਣੇ ਨੇ, ਹੁਣ ਅਸੀਂ ਇਹਨਾਂ ਸ਼ਬਦਾਂ ਦਾ ਪਾਠ ਕਰਨ ਲੱਗ ਪਏ ਹਾਂ। ਦੇਖੋ ਸਤਿਗੁਰ ਨੇ ਬੜੀ ਕੀਮਤੀ ਗੱਲ ਕਹੀ ਹੈ, ਕਿਸੇ ਦਾ ਸਿਰ ਦਰਦ ਹੋਣਾ, ਬੁਖਾਰ ਚੜ੍ਹ ਜਾਣਾ, ਕਿਸੇ ਨੂੰ ਕੈਂਸਰ ਹੋਣਾ, ਇਹ ਸਰੀਰ ਦੀਆਂ ਜਿਹੜੀਆਂ ਬਿਮਾਰੀਆਂ ਨੇ, ਇਹਨਾਂ ਵਾਸਤੇ ਹੋਸਪਿਟਲ ਅਤੇ ਡਾਕਟਰ ਨੇ ਜਿਹਨਾਂ ਕੋਲ ਅਸੀਂ ਇਲਾਜ ਕਰਾਉਣ ਜਾਂਦੇ ਹਾਂ। ਪਰ ਜਿਹੜੇ ਰੋਗਾਂ ਦਾ ਇਲਾਜ ਸਤਿਗੁਰ ਦੀ ਬਾਣੀ ਕਰਦੀ ਸੀ, ਹਉਮੈ ਦਾ ਰੋਗ, ਈਰਖਾ ਦਾ ਰੋਗ, ਵਿਸ਼ਿਆਂ ਵਿਕਾਰਾਂ ਦੇ ਰੋਗ, ਕਦੀ ਇਹ ਰੋਗ ਦੂਰ ਕਰਨ ਵਾਸਤੇ ਸਤਿਗੁਰ ਦੇ ਕੋਲ ਅਸੀਂ ਆਏ? ਹੁਣ ਬੜੇ ਲੋਕ ਐਸੇ ਨੇ, ਹੁਣ ਬੁਖਾਰ ਤਾਂ ਪਰਿਵਾਰ 'ਚ ਹੋ ਸਕਦਾ ਇੱਕ ਜੀ ਨੂੰ ਹੋਵੇ, ਪਰ ਈਰਖਾ ਦਾ ਰੋਗ ਤਾਂ ਪਰਿਵਾਰ ਦੇ ਕਈ ਵਾਰੀ ਸਾਰੇ ਜੀਆਂ ਨੂੰ ਹੁੰਦਾ ਹੈ। ਹੋ ਸਕਦਾ ਹੈ ਬੁਖਾਰ ਜਿਹੜਾ ਪਰਿਵਾਰ ਦੇ, ਸਿਰ ਦਰਦ ਕੇਵਲ ਹੋ ਸਕਦਾ ਪਰਿਵਾਰ ਦੇ ਇੱਕ ਜੀ ਨੂੰ ਹੁੰਦਾ ਹੋਵੇ, ਪਰ ਪਰਾਇਆ ਰੂਪ ਤੱਕਣ ਦਾ ਰੋਗ, ਕ੍ਰੋਧ ਦਾ ਰੋਗ, ਹਉਮੈ ਦਾ ਰੋਗ, ਕਿਸੇ ਦਾ ਕੰਮ ਦਾ ਨੁਕਸਾਨ ਹੋ ਜਾਣਾ ਅਤੇ ਮੈਨੂੰ ਖੁਸ਼ੀ ਹੋਵੇ, ਇਹ ਰੋਗ, ਇਹ ਸਾਰੇ ਰੋਗ ਹੀ ਨੇ ਜਿਹੜਾ ਜਿਨ੍ਹਾਂ ਕਰਕੇ ਹਰ ਦਿਨ ਮਨੁੱਖ ਪਰੇਸ਼ਾਨ ਹੋ ਰਿਹਾ, ਮਨੁੱਖ ਨੂੰ ਚਿੰਤਾਵਾਂ ਨੇ, ਝੋਰੇ ਨੇ। ਉਹ ਸਤਿਗੁਰ ਨੇ ਕਿੰਨੀ ਕੀਮਤੀ ਗੱਲ ਕਹੀ ਹੈ, ਕਹਿੰਦੇ ਮੇਰਾ ਜਿਹੜਾ ਗੁਰੂ ਹੈ ਨਾ ਉਹ ਵੈਦ ਹੈ। ਕੀ ਦਿੰਦਾ ਮੇਰਾ ਗੁਰੂ? ਹਰ ਹਰ ਨਾਮ ਔਖਦ ਮੁੱਖ ਦੇਵੈ, ਮੈਨੂੰ ਪਰਮਾਤਮਾ ਦੇ ਨਿਯਮ ਵਿੱਚ ਤੁਰਨ ਦੀ ਪ੍ਰੇਰਨਾ ਦਿੰਦਾ। ਕੱਟ ਹੈ ਜੰਮ ਕੀ ਸੰਧਾ, ਹੁਣ ਜੰਮ ਦੀਆਂ ਫਾਹੀਆਂ ਕੱਢਦਾ, ਜੰਮ ਕਿਹੜੇ ਨੇ ਭਲਾ? ਸਾਨੂੰ ਇੱਕ ਗੱਲ ਦੀ ਚਿੰਤਾ ਹੈ ਵੀ ਜਦੋਂ ਮਰ ਗਏ ਜੰਮਾਂ ਨੇ ਸਾਡੇ ਗਲ 'ਚ ਰੱਸਾ ਪਾਉਣਾ, ਪਤਾ ਨਹੀਂ ਕਿੱਦਾਂ ਦੇ ਜੰਮ ਲੈਣ ਆਉਣਗੇ। ਪਰ ਜੰਮ ਪਤਾ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ, ਇਹ ਪੰਜ ਵਿਕਾਰ ਜੰਮ ਨੇ। ਇਹ ਜਿਉਂਦੇ ਬੰਦੇ ਦਾ ਨੁਕਸਾਨ ਕਰਨ ਨੇ, ਜਿਉਂਦੇ ਬੰਦੇ ਦੇ ਗਲ ਵਿੱਚ ਇਹਨਾਂ ਨੇ ਰੱਸਾ ਪਾਇਆ ਹੋਇਆ, ਜਿਉਂਦੇ ਬੰਦੇ ਨੂੰ ਤਬਾਹ ਕਰ ਰਹੇ ਨੇ। ਹੁਣ ਇਹਨਾਂ ਜਮਾਂ ਦੇ ਕੋਲੋਂ ਮਨੁੱਖ ਨੇ ਆਪਣੇ ਆਪ ਨੂੰ ਬਚਾਉਣਾ। ਹੁਣ ਸਤਿਗੁਰ ਮਹਾਰਾਜ ਨੇ ਨਾ ਸੋਚ ਰਾਗ ਵਿੱਚ ਇੱਕ ਸ਼ਬਦ ਗੁਰੂ ਨਾਨਕ ਸਾਹਿਬ ਮਹਾਰਾਜ ਦਾ, ਮਹਾਰਾਜ ਨੇ ਇੱਕ ਵੈਦ ਦੀ ਉਦਾਹਰਨ ਦਿੱਤੀ ਹੈ। ਕਹਿਣ ਲੱਗੇ ਦੁੱਖ ਮੋਹਰਾ ਮਾਰਨ ਹਰਨਾਮ, ਮੋਹਰਾ ਕਹਿੰਦੇ ਨੇ ਯਹਿਰ ਨੇ, ਕਹਿੰਦੇ ਜਿਵੇਂ ਸਾਹਿਬ ਸੱਚੇ ਪਾਤਸ਼ਾਹ ਦੀ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਨਾ, ਜਿਵੇਂ ਯਹਿਰ ਹੁੰਦਾ ਹੈ। ਹੁਣ ਸੱਪ ਦਾ ਯਹਿਰ ਜਿਹੜਾ ਸਾਡੇ ਵਾਸਤੇ ਤਾਂ ਖਤਰਨਾਕ ਹੈ, ਪਰ ਜਿਨ੍ਹਾਂ ਨੇ ਸੱਪ ਦੇ ਯਹਿਰ ਤੋਂ ਦਵਾਈਆਂ ਤਿਆਰ ਕਰਨੀਆਂ ਨੇ ਉਹਨਾਂ ਵਾਸਤੇ ਉਹ ਖਤਰਨਾਕ ਨਹੀਂ ਹੈ, ਉਹਨਾਂ ਵਾਸਤੇ ਤੋਂ ਅੰਮ੍ਰਿਤ ਹੈ। ਉਹ ਦਵਾਈ ਤਿਆਰ ਕਰਕੇ ਜੜੀਆਂ ਬੂਟੀਆਂ ਪਾ ਕੇ ਉਹਦੇ ਨਾਲ ਕਈਆਂ ਬਿਮਾਰੀਆਂ ਦਾ ਇਲਾਜ ਕਰਦੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਦੁੱਖ ਮੋਹਰਾ, ਸੰਸਾਰੀ ਜਿਹੜੇ ਦੁੱਖ ਨੇ, ਵਿਸ਼ੇ ਵਿਕਾਰ ਜਿਹੜੇ ਨੇ ਬੰਦੇ ਨੂੰ ਦੁਖੀ ਕਰਦੇ ਨੇ, ਇਹ ਹੈ ਤੇ ਯਾਰ, ਪਰ ਗੁਰੂ ਇਹਨਾਂ ਦੀ ਦਵਾਈ ਤਿਆਰ ਕਰ ਲੈਂਦਾ। ਕਿਵੇਂ ਭਲਾ? ਦੁੱਖ ਮੋਹਰਾ ਮਾਰਨ ਹਰਨਾਮ, ਹਰੀ ਨਾਮ ਦੀਆਂ ਜੜੀਆਂ ਬੂਟੀਆਂ ਪਾ ਕੇ ਭਾਵ ਪਰਮਾਤਮਾ ਦੇ ਸਿਧਾਂਤ ਨਾਲ ਮੇਲ ਕੇ ਸਹਿਬ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਇਹਦੀ ਇੱਕ ਦਵਾਈ ਤਿਆਰ ਕੀਤੀ ਜਾਂਦੀ ਹੈ। ਦੁੱਖ ਮੋਹਰਾ ਮਾਰਨ ਹਰਨਾਮ, ਅਤੇ ਜਦੋਂ ਵੈਦ ਹਕੀਮ ਦਵਾਈ ਤਿਆਰ ਕਰਦਾ ਹੈ ਨਾ, ਉਹਦੇ ਕੋਲ ਇੱਕ ਪੱਥਰ ਹੁੰਦਾ ਹੈ, ਪੱਥਰ ਦੇ ਉੱਤੇ ਰੱਖ ਕੇ ਦਵਾਈ 'ਤੇ ਰਗੜਦਾ ਹੈ। ਇੱਕ ਸਿਰ ਉਹਨੇ ਇੱਕ ਸਿਰ ਦੇ ਉੱਪਰ ਦਵਾਈ ਰੱਖੀ ਹੈ, ਦੂਜਾ ਨਿੱਕਾ ਜਿਹਾ ਪੱਥਰ ਉਹਨੇ ਆਪਣੇ ਹੱਥ ਵਿੱਚ ਫੜਿਆ। ਕਹਿੰਦੇ ਸਿਲਾ ਸੰਤੋਖ, ਹੇ ਬੰਦੇ ਆਪਣੀ ਜ਼ਿੰਦਗੀ ਵਿੱਚ ਸੰਤੋਖ ਧਾਰਨ ਕਰ,
ਇਹ ਸਮਝ ਲੈ ਵੈਰ ਦੀ ਦੁਕਾਨ ਤੇ ਪਿਆ ਹੋਇਆ ਉਹ ਪੱਥਰ ਹੈ ਜਿਹਤੇ ਉਹ ਜੜੀਆਂ ਬੂਟੀਆਂ ਲਿਆ ਕੇ ਰਗੜਦਾ ਹੈ। ਭਾਵ ਜ਼ਿੰਦਗੀ ਵਿੱਚ ਸੰਤੋਖੀ ਹੋ। ਅੱਜ ਬੰਦੇ ਨੂੰ ਭਲਾ ਦੁਖੀ ਕੌਣ ਕਰਦਾ? ਲਾਲਚ, ਲਾਲਚ ਬੰਦੇ ਨੂੰ ਦੁਖੀ ਕਰਦਾ ਹੈ ਨਾ, ਚਾਹੇ ਉਹ ਲਾਲਚ ਖਾਣ ਦਾ ਹੋਵੇ ਤੇ ਚਾਹੇ ਲਾਲਚ ਕਿਸੇ ਕੋਲੋਂ ਪਦਾਰਥ ਲੈਣ ਦਾ ਹੋਵੇ। ਉਦਾਹਰਨ ਦੇਵਾਂ ਸੌਖੀ ਜੀ, ਹੁਣ ਘਰ ਬੰਦਾ ਪ੍ਰਸ਼ਾਦਾ ਛਕਦਾ ਹੈ, ਉਹਦੀ ਲਿਮਿਟ ਹੈ ਵੀ ਡੇਢ ਪ੍ਰਸ਼ਾਦਾ, ਦੋ ਪ੍ਰਸ਼ਾਦੇ, ਢਾਈ ਪ੍ਰਸ਼ਾਦੇ ਉਹਨੇ ਛਕਣੇ, ਇੰਨੀ ਕੁਝ ਲਿਮਿਟ ਹੈ। ਪਰ ਜਦੋਂ ਕਿਤੇ ਵਿਆਹ ਸ਼ਾਦੀ ਚਲਾ ਜਾਂਦਾ, ਕਿਸੇ ਦੇ ਘਰ ਚਲਾ ਜਾਂਦਾ ਹੈ ਵਿਆਹ ਸ਼ਾਦੀ, ਉੱਥੇ ਪ੍ਰਸ਼ਾਦਾ ਪਾਣੀ ਵਧੀਆ ਬਣਿਆ ਹੁੰਦਾ ਵਿਆਹ ਸ਼ਾਦੀ 'ਤੇ, ਉੱਥੇ ਖਾਣ ਦਾ ਕਿਤੇ ਲਾਲਚ ਕਰ ਬਹਿੰਦਾ ਹੈ ਨਾ, ਉੱਥੇ ਨਾਲ ਆਈਸਕ੍ਰੀਮ ਵੀ ਖਾ ਲਈ, ਗਜਰੇਲਾ ਵੀ ਖਾ ਲਿਆ, ਕੋਕ ਵੀ ਪੀ ਲਿਆ, ਆਦਿ। ਇਹ ਥੋੜ੍ਹਾ ਜਿਹਾ ਲਾਲਚ ਕੀਤਾ ਅਤੇ ਭਲਾ ਬੰਦੇ ਨੂੰ ਕੀ ਕਰਨਾ ਪਿਆ? ਆਣ ਕੇ ਕੋਈ ਚੂਰਨ ਖਾਣਾ ਪਿਆ, ਸਿਰ ਦਰਦ ਹੋਣ ਲੱਗ ਪਿਆ, ਸਵੇਰੇ ਉੱਠਦਿਆਂ ਸਾਰ ਬਲੱਡ ਪ੍ਰੈਸ਼ਰ ਵੱਧ ਗਿਆ। ਥੋੜ੍ਹਾ ਜਿਹਾ ਖਾਣ ਦਾ ਲਾਲਚ ਕੀਤਾ ਅਤੇ ਸਰੀਰ ਦੁਖੀ ਹੋਇਆ ਨਾ, ਇੱਦਾਂ ਹੀ ਲਾ ਲਓ। ਹੁਣ ਅੱਗੇ ਬੰਦੇ ਦੀ ਤਨਖਾਹ ਹੈ 35,000 ਰੁਪਇਆ, ਤਨਖਾਹ ਹੈ 40,000 ਰੁਪਇਆ, 40-35,000 ਰੁਪਇਆ ਘਰ ਆ ਰਿਹਾ, ਠੀਕ ਹੈ, ਵਧੀਆ ਗੁਜ਼ਾਰਾ ਹੋ ਰਿਹਾ। ਪਰ ਦੁਖੀ ਕਦੋਂ ਹੋਣਾ? ਜਦੋਂ 35-40,000 ਤੋਂ ਉੱਪਰ ਲਾਲਸਾ ਕੀਤੀ ਵੀ ਕੁਝ ਨਾ ਕੁਝ ਉੱਤੋਂ ਵੀ ਆ ਜਾਏ, ਰਿਸ਼ਵਤ ਲਵਾਂ ਮੈਂ। ਹੁਣ ਜਦੋਂ ਰਿਸ਼ਵਤ ਲਵੇਗਾ, ਰਿਸ਼ਵਤ ਲੈਂਦਿਆਂ ਫੜਿਆ ਵੀ ਜਾਏਗਾ, ਫੜਿਆ ਗਿਆ ਤਾਂ ਫਿਰ ਦੁਖੀ ਕੌਣ ਹੋਏਗਾ? ਗਵਾਂਢੀ ਨਾ ਆਪ। ਵੇਖੋ, ਇੱਕ ਬੰਨੇ ਸਰਕਾਰੀ ਨੌਕਰੀਆਂ ਲੱਭਣ ਵਾਸਤੇ ਲੋਕ ਤਰਲੇ ਲੈ ਰਹੇ ਨੇ, ਦੂਜੇ ਬੜੇ ਲੋਕ ਨੇ ਜਿਹੜੇ ਸਰਕਾਰੀ ਨੌਕਰੀਆਂ ਕਰਦੇ ਰਿਸ਼ਵਤ ਲੈਂਦੇ, ਫੜਿਆ ਕੇ ਜੇਲ੍ਹ ਵਿੱਚ ਬੈਠੇ ਨੇ। ਇੱਕ ਤਾਂ ਉਹ ਲੋਕ ਨੇ ਨੌਜਵਾਨ ਜਿਹੜੇ ਸੜਕਾਂ ਦੇ ਉੱਪਰ ਡਿਗਰੀਆਂ ਕਰਕੇ ਹੱਥ ਵਿੱਚ ਆਪਣੇ ਪ੍ਰਮਾਣ ਪੱਤਰ ਲੈ ਕੇ ਘੁੰਮ ਰਹੇ, ਸਾਨੂੰ ਕਿਤੇ ਸਰਕਾਰੀ ਜੌਬ ਮਿਲ ਜਾਏ, ਅਤੇ ਜਿਨ੍ਹਾਂ ਨੂੰ ਮਿਲੀ ਹੈ ਉਹ ਜੇਲ੍ਹਾਂ ਵਿੱਚ ਧੱਕੇਗਾ, ਕਿਤੇ SDO ਫੜਿਆ ਜਾਂਦਾ, ਕਿਤੇ ਪੁਲਿਸ ਮੁਲਾਜ਼ਮ ਰਿਸ਼ਵਤ ਲੈਂਦਾ ਫੜਿਆ ਜਾਂਦਾ, ਕਿਤੇ ਕੋਈ ਬੰਦਾ ਫੜਿਆ ਜਾਂਦਾ, ਕਿਤੇ ਸਕੂਲ ਟੀਚਰ ਫੜਿਆ ਜਾਂਦਾ ਵੀ ਉਹ ਛਾਪਾ ਮਾਰਦੇ ਨੇ। ਸਕੂਲ ਟੀਚਰ ਜਿਹੜਾ ਸੀ ਕਰਦਾ ਸਰਕਾਰੀ ਜੌਬ ਸੀ, ਨਾਲ ਪ੍ਰਾਈਵੇਟ ਆਪਣਾ ਸਕੂਲ ਚਲਾ ਰਿਹਾ ਸੀ, ਜਿਸ ਵਕਤ ਉਹਨੂੰ ਸਰਕਾਰੀ ਸਕੂਲ 'ਚ ਹੋਣਾ ਚਾਹੀਦਾ ਸੀ ਉਹ ਆਪਣੇ ਪ੍ਰਾਈਵੇਟ ਸਕੂਲ ਦੇ ਵਿੱਚ ਡਿਊਟੀ ਦੇ ਰਿਹਾ ਸੀ। ਬੜੇ ਡਾਕਟਰ ਫੜੇ ਗਏ ਪਿੱਛੇ ਜੇ, ਪਤਾ ਸੰਗਰੂਰ ਦੇ ਇਲਾਕੇ 'ਚ ਇੱਕ ਡਾਕਟਰ ਫੜਿਆ ਗਿਆ ਸੀ, ਕਿਵੇਂ ਫੜਿਆ ਸੀ? ਨਵਜੋਤ ਸਿੰਘ ਸਿੱਧੂ ਦੀ ਮਿਸਜ ਨੇ ਉਸ ਡਾਕਟਰ ਨੂੰ ਫੜਿਆ ਸੀ, ਜਾ ਕੇ ਉਹਦੇ ਕੋਲ ਮਰੀਜ਼ ਬਣ ਕੇ ਚਲੀ ਗਈ। ਕਦੀ ਸੋਚ ਕੇ ਵੇਖੋ ਵੀ ਉਹ ਸਰਕਾਰੀ ਜੌਬ ਕਰਦਾ ਸੀ ਪਰ ਆਪਣਾ ਪ੍ਰਾਈਵੇਟ ਕਲੀਨਿਕ ਨਾਲ ਚਲਾ ਰਿਹਾ ਸੀ। ਹੁਣ ਕਿੱਥੇ ਤੇ ਡਾਕਟਰ ਬਣਨ ਵਾਸਤੇ? ਅਸੀਂ ਰੀਸਾਂ ਕਰਦੇ ਹਾਂ ਅਮੈਰੀਕਾ ਦੀਆਂ, ਰੀਸਾਂ ਕਰਦੇ ਹਾਂ ਬਾਹਰਲੀਆਂ ਕੰਟਰੀਆਂ ਦੀਆਂ, ਪਰ ਇਸ ਦੇਸ਼ ਨੂੰ ਹਰ ਬੰਦਾ ਜਿੱਥੇ ਬੈਠਾ, ਵੱਡੀ ਗੱਲ ਪਤਾ ਕੀ? ਵੇਖੋ ਜੀ, ਇੱਥੋਂ ਠੱਗੀ ਮੁੱਕ ਨਹੀਂ ਸਕਦੀ। ਵੀ ਬੰਦਾ ਪੁੱਛੇ ਤੂੰ ਠੱਗੀ ਮਾਰਨੀ ਛੱਡ ਦਿੱਤੀ ਹੈ? ਹਰ ਬੰਦਾ ਜਿੱਥੇ ਜਿੰਨੀ ਕੁ ਜਿਹਦੀ ਸਮਰੱਥਾ ਹੈ ਨਾ ਉਹ ਘਬੜਾ ਕਰੀ ਜਾਂਦਾ। ਹੁਣ ਜਿੰਨੀ ਕੁ ਜਿਹਦੀ ਪਹੁੰਚ ਹੈ, ਇੱਕ ਬੰਦਾ ਦੋਝੀ ਹੈ, ਉਹ ਦੁੱਧ ਪਾਉਂਦਾ, ਉਹ ਉਹਨੂੰ ਪੁੱਛ ਕੇ ਵੇਖੋ ਕੀ ਆ? ਕਹਿੰਦਾ ਜੀ ਬੜੇ ਬੜੇ ਮੰਤਰੀ ਘਬਲੇ ਕਰੀ ਜਾਂਦੇ, ਆਪ ਸਿਰੇ ਦੁੱਧ 'ਚ ਪਾਣੀ ਪਾ ਕੇ ਲਿਆ ਵੇਚਣ ਲਈ। ਵੀ ਬੰਦਾ ਪੁੱਛੇ ਵੀ ਜਿੰਨੀ ਕੁ ਤੇਰੇ ਕੋਲ ਪਹੁੰਚ ਉਹਨਾਂ ਘਬੜਾ ਤੂੰ ਵੀ ਕਰ ਲਿਆ, ਜੇ ਕੱਲ੍ਹ ਨੂੰ ਤੈਨੂੰ ਮੰਤਰੀ ਬਣਾ ਦੀਏ ਤੂੰ ਹੋ ਸਕਦਾ ਪਤਾ ਨਹੀਂ ਦੇਸ਼ ਹੀ ਵੇਚ ਦੇਵੇਂ। ਵੀ ਅਜੇ ਤੂੰ 7 ਕਿਲੋ ਦੁੱਧ ਮੱਝ ਦਾ ਸੰਘਣਾ ਲੈ ਕੇ ਆਇਆ ਅਤੇ ਪਾਣੀ ਪਾ ਕੇ 9 ਕਿਲੋ ਬਣਾ ਤਾ, ਅਤੇ ਜੇ ਤੈਨੂੰ ਕੱਲ੍ਹ ਨੂੰ ਕਿਸੇ ਨੇ ਮੰਤਰੀ ਬਣਾ ਤਾ, ਹੋ ਸਕਦਾ ਤੂੰ ਆਪਣੇ ਇਸ ਦੇਸ਼ ਦੇ ਸੌਦਾ। ਮਤਲਬ ਜਿੱਥੇ ਜਿੱਥੇ ਬੰਦਾ ਬੈਠਾ ਹੈ ਨਾ ਉੱਥੇ ਉੱਥੇ ਘਬੜਾ ਕਰਨ ਤੋਂ, ਧੋਖਾ ਕਰਨ ਤੋਂ ਹਰ ਬੰਦਾ ਜਿੱਥੇ ਬੈਠਾ, ਅਤੇ ਇਹਦਾ ਸੰਤਾਪ ਕਿਹਨੂੰ ਭੋਗਣਾ ਪੈਣਾ? ਬੰਦੇ ਨੂੰ ਖੁਦ ਆਪ। ਜੇ ਮੈਂ ਜ਼ਿੰਦਗੀ ਵਿੱਚ ਸੰਤੋਖ ਧਾਰਨ ਕਰਾਂਗਾ ਤਾਂ ਸੁਖੀ ਕੌਣ ਹੋਏਗਾ ਭਲਾ? ਕਿਉਂ ਸਾਧ ਸੰਗਤ ਜੀ, ਗਵਾਂਢੀ ਕਿਉਂ ਭੈਣੋ? ਜੇ ਭਲਾ ਸੰਤੋਖ ਮੈਂ ਧਾਰਨ ਕਰੂੰਗਾ ਤਾਂ ਇਸ ਸੰਤੋਖ ਧਾਰਨ ਕਰਨ ਦਾ ਫਾਇਦਾ ਗਵਾਂਢੀ ਨੂੰ ਹੋਵੇਗਾ ਕਿ ਮੈਨੂੰ? ਚਲੋ ਆਪਾਂ ਕਥਾ ਨਹੀਂ ਕਰਦੇ, ਵਿਚਾਰ ਸਾਂਝੀ ਕਰਦੇ, ਕਿਹਨੂੰ ਹੋਏਗਾ? ਗਵਾਂਢੀ ਨੂੰ ਕਿ ਮੈਨੂੰ? ਮੈਨੂੰ ਹੋਏਗਾ ਨਾ। ਅਤੇ ਜੇ ਮੈਂ ਲਾਲਚ ਕਰੂੰਗਾ, ਲੋਭ ਕਰੂੰਗਾ, ਦੁਖੀ ਮੈਂ ਹੋਵਾਂਗਾ ਤਾਂ ਗਵਾਂਢੀ? ਦੱਸ ਦਿਓ ਜੀ, ਮੈਂ ਹੋਣਾ ਕਿ ਗਵਾਂਢੀ ਨੇ? ਅੱਛਾ, ਜੇ ਜਿਹੜੀ ਸੱਸ ਹੈ, ਸੱਸ ਦਾਜ ਮੰਗਦੀ ਹੈ, ਸਹੁਰਾ ਦਾਜ ਮੰਗਦਾ, ਪਤੀ ਦਾਜ ਮੰਗਦਾ। ਕਈ ਵਾਰੀ ਵੇਖਿਆ ਨਾ ਅੱਜ ਕੱਲ੍ਹ ਤਾਂ ਹੁਣ ਲੜਕੀਆਂ ਪੜ੍ਹੀਆਂ ਲਿਖੀਆਂ ਫੜਾ ਵੀ ਦਿੰਦੇ ਨੇ ਮੌਕੇ ਸਿਰ। ਵੈਸੇ ਦਾਜ ਮੂੰਹ ਮੰਗਣਾ ਕਾਨੂੰਨ ਜੁਰਮ ਹੈ, ਜਿਹੜਾ ਮੂੰਹ ਮੰਗਦਾ, ਜੇ ਕਿਤੇ ਲੜਕੀ ਵਾਲੇ FIR ਦਰਜ ਕਰਾ ਦੇਣ ਨਾ, ਉਹ ਫਿਰ ਜਿਹੜਾ ਲਾੜਾ ਲਿਮੋਜਿਨ ਜਾਂਦਾ ਨਾ ਉਹਨੂੰ ਫਿਰ ਖੁੱਲ੍ਹੀ ਜਿਪਸੀ 'ਚ ਬਿਠਾ ਲੈਂਦੇ ਨੇ। ਫਿਰ ਇੱਦਾਂ ਦਾ ਸਿਸਟਮ ਵੀ ਅੱਜ ਕੱਲ੍ਹ ਚੱਲ ਪਿਆ ਵੀ ਅੱਜ ਕੱਲ੍ਹ ਉਹ ਆਪ ਲੜਕੀਆਂ ਵਿਚਾਰੀਆਂ ਸੋਚਦੀਆਂ ਬਾਅਦ ਵਿੱਚ ਵੀ ਕਿਸੇ ਨੇ ਮਿੱਟੀ ਦਾ ਤੇਲ ਪਾ ਕੇ ਸਾੜਨਾ ਹੀ ਆ, ਵੀ ਇਹਨੂੰ ਚੰਗਾ ਵੀ ਐਂ ਟਣਕਾ ਲਈਏ ਪਹਿਲਾਂ ਹੀ। ਹੁਣ ਰਿਸ਼ਵਤ ਲੈਂਦੇ ਆ, ਰਿਸ਼ਵਤ ਮੰਗੀ ਕਹਿੰਦੇ ਆ ਸੱਸ ਨੇ, ਸਹੁਰੇ ਨੇ, ਪਤੀ ਨੇ, ਅਤੇ ਜੇਲ੍ਹ 'ਚ ਕੌਣ ਜਾਊ ਭਲਾ? ਗਵਾਂਢੀ ਕਿਉਂ ਜੀ? ਜੇਲ੍ਹ 'ਚ ਗਵਾਂਢੀ ਜਾਣਗੇ? ਹੁਣ ਬੜੀ ਰੀਝਾਂ ਨੇ, ਮਾਂ ਨੇ ਨਾ ਬੜੀ ਰੀਝਾਂ ਨਾਲ ਚੁੰਨੀ ਦੀ ਕਢਾਈ ਕਰਾਈ ਹੁੰਦੀ ਹੈ, ਐਂ ਗੋਟਾ ਲਵਾਇਆ ਹੁੰਦਾ ਵੀ ਜਦੋਂ ਪੁੱਤ ਦੀ ਜੰਝੇ ਜਾਣਾ ਨਾ ਉਧਰ ਮਿਆਹ ਪਾਉਣਾ, ਤੋ ਫੜਾ ਦਿੰਦੇ ਅਗਲੇ ਲੜਕੀ ਵਾਲੇ ਫਿਰ।
ਉੱਪਰ ਲੇਡੀ ਪੁਲਿਸ ਆਉਂਦੀ ਤੇ ਉਹ ਲੈ ਜਾਂਦੀ ਚਲੋ ਵੀ ਬੀਬੀਆਂ ਬਿਠਾ ਦਿੰਦੀਆਂ ਪੁਲਿਸ ਵਾਲੀਆਂ ਨਾਲ ਵੀ ਚਲੋ ਚੱਲ ਮਾਈ ਕਿਹੜਾ ਸੂਟ ਲੈਣਾ ਸੀ ਤੂੰ ਉਹ ਵਿਚਾਰੀ ਫਿਰ ਹੱਥ ਉੱਥੇ ਜੋੜਦੀ ਵੀ ਨਹੀਂ ਨਹੀਂ ਵਿਚੋਲੇ ਦਾ ਬੇੜਾ ਗਰ ਗਿਆ ਉਹਨੇ ਝੂਠ ਮਾਰਿਆ ਹੋਣਾ ਇਹੋ ਜਿਹੀ ਤਾਂ ਗੱਲ ਕੋਈ ਨਹੀਂ ਸੀ ਹੈਗੀ ਜੇ ਜ਼ਿੰਦਗੀ 'ਚ ਹੁਣ ਦੁੱਖ ਤੇ ਆ ਵਾ ਪਰੇਸ਼ਾਨੀਆਂ ਤੇ ਨੇ ਹੁਣ ਇਹ ਦੁੱਖ ਭਲਾ ਜਿੰਨੇ ਮਰਜ਼ੀ ਫਕਰਾਂ ਕੋ ਜਾ ਕੇ ਮੱਥੇ ਰਗੜੀ ਜਾਓ ਜਿੰਨੇ ਮਰਜ਼ੀ ਪੀਰਾਂ ਕੋ ਤੁਰੇ ਜਾਓ ਸੰਤੋਖ ਤੇ ਫਿਰ ਵੀ ਸਾਨੂੰ ਧਾਰਨ ਕਰਨਾ ਪੈਣਾ ਕਿ ਫੀ ਹੁਣ ਕੋਈ ਬੰਦਾ ਡਾਕਟਰ ਕੋ ਜਾਵੇ ਡਾਕਟਰ ਸਾਹਿਬ ਜੀ ਮੈਂ ਬੜਾ ਬਿਮਾਰ ਹਾਂ ਪਰ ਦਵਾਈ ਤੁਸੀਂ ਖਾ ਲਓ ਮੈਂ ਬੜਾ ਬਿਮਾਰ ਹਾਂ ਦਵਾਈ ਤੁਸੀਂ ਖਾ ਲਓ ਫੱਕਰ ਨੂੰ ਜਾ ਕੇ ਵੀਰਵਾਰ ਕਿਹਾ ਕਰੋ ਫੱਕਰ ਜੀ ਸਾਡੀ ਮੱਝ ਦੁੱਧ ਨਹੀਂ ਦਿੰਦੀ ਇਸ ਕਰਕੇ ਨਾ ਕਿਰਪਾ ਕਰੋ ਸਾਡੀ ਮੱਝ ਦੁੱਧ ਵੱਧ ਦੇਣ ਲੱਗ ਪਏ ਅਤੇ ਮੱਝ ਦੁੱਧ ਵੱਧ ਕਿਵੇਂ ਦੇਵੇਗੀ ਮੱਝ ਨੂੰ ਪੱਠੇ ਪਾਉਣੇ ਪੈਣਗੇ ਕਿ ਫੱਕਰ ਦੀ ਕਬਰ 'ਤੇ ਟੋਕਰਾ ਪੱਠਿਆਂ ਚੜ੍ਹਾਉਣ ਗੱਲ ਬਣ ਜੂਗੀ ਮੱਝ ਨੂੰ ਪੱਠੇ ਪਾਉਣੇ ਪੈਣੇ ਹਨ ਅੱਜ ਅਸੀਂ ਪੀਰਾਂ ਫਕੀਰਾਂ ਕੋਲ ਪਤਾ ਕਿਉਂ ਜਾ ਰਹੇ ਅੰਦਰੋਂ ਡਰੇ ਹੋਏ ਹਾਂ ਅੰਦਰੋਂ ਅਸੀਂ ਡਰੇ ਹੋਏ ਹਾਂ ਆਉਣੇ ਸਟਾਲ 'ਤੇ ਬਾਹਰ ਬੈਠੇ ਸੀ ਜਦੋਂ ਭਾਈ ਹਰਜਿੰਦਰ ਸਿੰਘ ਬੋਲ ਰਿਹਾ ਸਨ ਤਾਂ ਅਸੀਂ ਬਾਹਰ ਬੈਠੇ ਸੋਚ ਰਹੇ ਸੀ ਵੀ ਮਾਵਾਂ ਬਾਰੇ ਦੱਸ ਰਹੇ ਸਨ ਅਸੀਂ ਜਿੰਨੇ ਨਿਆਣੇ ਵੇਖੇ ਨੇ ਬੱਚੇ ਵੇਖੇ ਨੇ 75% ਉਹਨਾਂ ਬੱਚਿਆਂ ਦੇ ਗੁੱਟਾਂ ਨਾਲ ਕੜੇ ਨਹੀਂ ਸੀ ਹੈਗੇ ਅਸੀਂ ਨਾਲ ਕੜੇ ਰੱਖੇ ਨੇ ਹੁਣ ਇਹ ਕੜਾ ਭਲਾ ਕਿਹਨੇ ਪਾਉਣਾ ਹੈ ਕਿਉਂ ਜੀ ਅਕਾਲ ਤਖਤ ਦੇ ਜਥੇਦਾਰ ਨੇ ਸ਼੍ਰੋਮਣੀ ਪਿੰਡ ਦੇ ਪ੍ਰਧਾਨ ਮੱਕੜ ਨੂੰ ਕਹਿੰਦੇ ਹਾਂ ਵੀ ਕੜੇ ਲੈ ਕੇ ਆਓ ਜੀ ਇੱਥੇ ਇਹ ਪਿੰਡ ਕੜਿਆਂ ਤੋਂ ਖਾਲੀ ਹੈ ਕਿਉਂ ਜੀ ਭਲਾ ਕਿਹਨੇ ਪਾਉਣਾ ਭੈਣੇ ਚਲੋ ਭੈਣਾਂ ਦੱਸ ਦਿਓ ਕੜੇ ਭਲਾ ਬੱਚਿਆਂ ਦੇ ਗੁੱਟ ਨਾਲ ਕਿਹਨੇ ਪਾਉਣੇ ਨੇ ਕਿਹਨੇ ਮਨਮੋਹਨ ਸੋਨੇ ਮੈਂ ਸ਼ਾਇਦ ਮਨਮੋਹਨ ਸੋਨੇ ਮੈਂ ਸ਼ਾਇਦ ਪ੍ਰਧਾਨ ਮੰਤਰੀ ਦੀ ਡਿਊਟੀ ਲਾ ਲਈਏ ਆਪਾਂ ਵੀ ਉਹਨੂੰ ਕਹਿ ਦਈਏ ਜਾਂ ਰਾਸ਼ਟਰਪਤੀ ਨੂੰ ਕਹਿ ਦਈਏ ਇਹ ਬੱਚਿਆਂ ਦੇ ਗੁੱਟਾਂ ਨਾਲ ਕੜੇ ਕਿਹਨੇ ਪਾਉਣੇ ਨੇ ਭਲਾ ਮਾਂ ਨੇ ਮਾਂ ਦੀ ਜ਼ਿੰਮੇਵਾਰੀ ਹੈ ਨਾ ਜੇ ਭਲਾ ਬੱਚੇ ਦੇ ਗੁੱਟ ਨਾਲ ਕੜਾ ਨਹੀਂ ਹੈਗਾ ਇਹ ਕੀ ਨਿਸ਼ਾਨੀ ਇਸ ਗੱਲ ਦੀ ਅੱਛਾ ਧਾਗਾ ਹੈਗਾ ਹੈ ਲਾਲ ਧਾਗੇ ਹੈਗੇ ਕਈਆਂ ਨੇ ਤੇਰੇ ਤੇਰੇ ਵੱਧੇ ਅੱਛਾ ਇਹ ਧਾਗੇ ਕਿੱਥੋਂ ਵੱਧੇ ਭਲਾ ਅਸੀਂ ਨਾ ਸਿਲੀਗੁੜੀ ਕੈਂਪ ਲਾਉਣ ਗਏ ਸਿਲੀਗੁੜੀ ਕੈਂਪ ਲਾਉਣ ਗਿਆ ਅਤੇ ਉੱਥੇ ਇੱਕ ਨੌਜਵਾਨ ਫੌਜੀ ਮੱਥਾ ਟੇਕਣ ਆਇਆ ਅਤੇ ਮੈਂ ਕਥਾ ਕਰ ਰਿਹਾ ਸੀ ਅਤੇ ਸਾਡਾ ਤਾਂ ਕੰਮ ਹੀ ਇਹੋ ਜਦੋਂ ਕਥਾ ਕਰਦੇ ਹਾਂ ਵਿਚਾਰ ਵੇਖ ਲਈਦੀ ਹੈ ਵੀ ਪਤਾ ਲੱਗ ਜਾਂਦਾ ਉਹਦੇ ਹੱਥ ਵਿੱਚ ਲਾਲ ਧਾਗਾ ਵੱਧਾ ਹੋਇਆ ਸੀ ਮੈਂ ਕਥਾ ਕਰਨ ਤੋਂ ਬਾਅਦ ਉਹਦੇ ਕੋਲ ਗਿਆ ਮੈਂ ਕਿਹਾ ਭਾਈ ਸਾਹਿਬ ਜੀ ਕਿਹੜਾ ਪਿੰਡ ਹੈ ਆਪਣਾ ਉਹਨੇ ਆਪਣਾ ਪਿੰਡ ਦੱਸਿਆ ਗੁਰਦਾਸਪੁਰ ਜ਼ਿਲ੍ਹੇ ਵਿੱਚ ਇੱਕ ਪਿੰਡ ਸੀ ਉਹਨੇ ਆਪਣਾ ਨਾਮ ਦੱਸਿਆ ਮੈਂ ਹੁਣ ਗੱਲ ਤੋਰਨੀ ਸੀ ਨਾ ਉਹਦੇ ਨਾਲ ਗੱਲ ਸਾਂਝੀ ਕਰਨੀ ਸੀ ਮੈਂ ਕਿਹਾ ਵੀਰ ਜੀ ਤੁਸੀਂ ਡਰਦੇ ਬਹੁਤ ਹੋ ਮੈਨੂੰ ਅੱਗੇ ਕਹਿੰਦਾ ਜੀ ਨਹੀਂ ਬਿਲਕੁਲ ਨਹੀਂ ਮੈਂ ਡਰਦਾ ਜੇ ਮੈਂ ਡਰਦਾ ਹੁੰਦਾ ਮੈਂ ਫੌਜ ਵਿੱਚ ਭਰਤੀ ਨਹੀਂ ਸੀ ਹੋਣਾ ਮੈਂ ਕਿਹਾ ਨਹੀਂ ਵੀਰ ਜੀ ਤੁਸੀਂ ਡਰਦੇ ਹੋ ਮੰਨੋ ਜਾਂ ਨਾ ਮੰਨੋ ਹੁਣ ਮੈਂ ਉਹਦੇ ਅੰਦਰੋਂ ਗੱਲ ਕਢਾਉਣਾ ਚਾਹੁੰਦਾ ਸੀ ਵਾਰ ਵਾਰ ਕਹਿਣ 'ਤੇ ਅਖੀਰ ਯਾਨੀ ਕਿ ਤੁਸੀਂ ਵਾਰ ਵਾਰ ਕਹੀ ਜਾਂਦੇ ਮੈਂ ਬਿਲਕੁਲ ਨਹੀਂ ਡਰਦਾ ਜੇ ਮੈਂ ਡਰਦਾ ਹੁੰਦਾ ਫੌਜ 'ਚ ਭਰਤੀ ਨਹੀਂ ਸੀ ਹੋਣਾ ਮੈਂ ਕਿਹਾ ਫਿਰ ਆ ਲਾਲ ਧਾਗਾ ਕਿਉਂ ਬੰਦਾ ਉਹ ਕਹਿੰਦਾ ਪਿੰਡ ਗਿਆ ਸੀ ਸੁਪਨੇ ਬੜੇ ਭੈੜੇ ਆਉਂਦੇ ਸੀ ਅਤੇ ਉਹ ਮਾਂ ਨੇ ਫਿਰ ਬਾਬੇ ਕੋਲੋਂ ਕਰਾ ਕੇ ਲਿਆ ਕੇ ਦਿੱਤਾ ਮੈਂ ਕਿਹਾ ਇਹੋ ਗੱਲ ਤਾਂ ਮੈਂ ਕਹਿ ਰਿਹਾ ਸੀ ਇੱਕ ਬੇਨਤੀ ਕਰਾਂ ਗੁੱਸਾ ਨਾ ਮਨਾਇਓ ਭੈਣੋ ਜਿਸ ਭੈਣ ਨੇ ਜਿਸ ਵੀਰ ਨੇ ਵੀ ਲਾਲ ਕਾਲਾ ਗੁੱਟ 'ਤੇ ਧਾਗਾ ਵਧਾਇਆ ਨਾ ਸਿਰੇ ਦਾ ਡਰਾਕਲ ਹੈ ਮੰਨੇ ਜਾਂ ਨਾ ਮੰਨੇ ਮੰਨੇ ਹੋ ਜਾਂ ਝੂਠੀਆਂ ਦੇ ਸ਼ੌਂਕ ਨਾ ਵਧਾ ਜੀ ਵੱਡੀ ਗੱਲ ਹੋਏਗੀ ਸ਼ੌਂਕ ਨਾ ਵਧਾ ਜੀ ਇਹ ਕੋਈ ਸ਼ੌਂਕ ਨਹੀਂ ਹੈ ਸਾਨੂੰ ਡਰ ਹੈ ਡਰ ਕਾਰਨ ਅਸੀਂ ਡਰੇ ਹੋਏ ਹਾਂ ਤਾਂ ਕਰਕੇ ਅਸੀਂ ਮੱਥੇ ਅਸੀਂ ਤੁਰੇ ਫਿਰਦੇ ਅਸੀਂ ਕਦੀ ਪੀਰ ਫਕੀਰ ਕਿੰਨੀਆਂ ਕਬਰਾਂ ਆਉਂਦੀਆਂ ਅਸੀਂ ਮਨ ਵਿੱਚ ਸੋਚੇ ਕਿੰਨਾ ਲੋਕਾਂ ਨੂੰ ਡਰਾਇਆ ਹੋਇਆ ਆਪ ਹੀ ਤੁਸੀਂ ਇੱਟ ਤਿਆਰ ਕੀਤੀ ਬਾਬੇ ਕਬੀਰ ਨੇ ਬੜੀ ਕੀਮਤੀ ਗੱਲ ਕਹੀ ਪਾਖਾਨ ਗੜ ਕੇ ਮੂਰਤ ਕੀਨੀ ਦੇ ਕੇ ਛਾਤੀ ਪਾਓ ਜਦੋਂ ਮੂਰਤੀ ਨੂੰ ਬਣਾਇਆ ਜਾਂਦਾ ਹੁੰਦਾ ਇੱਕ ਪੱਥਰ ਦਾ ਇੱਕ ਵੱਡਾ ਹਾਰਾ ਪੀਸ ਹੈ ਉਹਦੇ 'ਤੇ ਛੈਣੀਆਂ ਥੌੜੀਆਂ ਮਾਰ ਮਾਰ ਕੇ ਉਹਨੂੰ ਮੂਰਤੀ ਦਾ ਆਕਾਰ ਦਿੱਤਾ ਜਾਂਦਾ ਮੂਰਤੀ ਬਣ ਜਾਂਦੀ ਹੈ ਬਾਬਾ ਕਬੀਰ ਜੀ ਕਹਿੰਦੇ ਭਲਿਆ ਸੋਚ ਜੇ ਮੂਰਤੀ ਵਾਕਿਆ ਭਗਵਾਨ ਹੈ ਵਾਕਿਆ ਦੇ ਵਿੱਚ ਜਾਨ ਹੈ ਜਿਹਨੇ ਸਭ ਤੋਂ ਪਹਿਲਾਂ ਇਹਦੇ 'ਤੇ ਹਥੌੜੀ ਮਾਰੀ ਛੈਣੀ ਮਾਰੀ ਸਭ ਤੋਂ ਪਹਿਲਾਂ ਇਹਨੇ ਉਹਦਾ ਨੁਕਸਾਨ ਕਰਨਾ ਸੀ ਪਾਖਾਨ ਗੜਕ ਹੈ ਮੂਰਤ ਕੀ ਨਹੀਂ ਦੇ ਕੇ ਛਾਤੀ ਪਾਓ ਜੇ ਇਹ ਮੂਰਤ ਸਾਚੀ ਹੈ ਤਾਂ ਗੜ ਨਾ ਰੇਖਾਓ ਇੱਦਾਂ ਪੀਰਾਂ ਦੀਆਂ ਕਬਰਾਂ ਨੇ ਜੇ ਪੀਰ ਵਾਕਿਆ ਬੜਾ ਜ਼ਹਿਰਾ ਹੈ ਜਦੋਂ ਪੀਰ ਦੀ ਕਬਰ ਬਣੀ ਹੋਏਗੀ ਇੱਟ 'ਤੇ ਕਈ ਵਾਰੀ ਤੋੜ ਕੇ ਲਾਉਣੀ ਪੈਂਦੀ ਕਿ ਸਬੂਤੀਆਂ ਇੱਟਾਂ 'ਤੇ ਲੱਗਦੀਆਂ ਨਹੀਂ ਕਈ ਵਾਰੀ ਨੁੱਕਰ ਵਾਲੀ ਇੱਟ ਅੱਧੀ ਲਾਉਣੀ ਪੈਂਦੀ ਹੈ ਪੌਣੀ ਇੱਟ ਲਾਉਣੀ ਪੈਂਦੀ ਹੈ ਅਤੇ ਕਿਸੇ ਨਾ ਕਿਸੇ ਤਰੀਕੇ ਤੇਸੀ ਨਾਲ ਮਾਰ ਕੇ ਉਹ ਇੱਟ ਨੂੰ ਲਾਉਣਾ ਹੀ ਪੈਂਦਾ ਜੇ ਵਾਕਿਆ ਪੀਰ ਜ਼ਹਿਰਾ ਹੈ ਅਤੇ ਜਿਹਨੇ ਉਹਦੇ 'ਤੇ ਹਥੌੜੀ ਮਾਰੀ ਹੈ ਜਿਹਨੇ ਉਹ 'ਤੇ ਤੇਸੀ ਮਾਰੀ ਹੈ ਉਸ ਕਾਰੀਗਰ ਦਾ ਜ਼ਰੂਰ ਕੋਈ ਨਾ ਕੋਈ ਮਿਸਤਰੀ ਦਾ ਜ਼ਰੂਰ ਕੋਈ ਨਾ ਕੋਈ ਨੁਕਸਾਨ ਹੁੰਦਾ
अच्छा दूजी गल जिहड़े कहिंदे बड़े जर ने रंग असी कीता उन्हां ते हरे रंग दा मत्थे असी टेके कि साढ़े घरों अच्छा बंदा कोई बंदा बांह खड़ी करके वे जी जदों मैं पीरां नूं मंनदा मैं सुखी हो गया मैं जदों दा मैं गुरु नूं मत्था टेकना बंद करता ना उदों दा हुण सुखी हो गया। पीर फकीर इस देश विच बड़े पूजे जा रहे सी बड़े पूजे गए। एक बेनती करा पीर बुद्धू शाह का नाम सुनया सुनया भाई गुरसिखो पीर बुद्धू शाह का नाम सुनया भैनों पता पीर बुद्धू शाह कौन सी भला कोई भैन दसे भला भी पीर बुद्धू शाह कौन सी भला कोई मां ही दस दे बुजुर्ग माता ही दस दे आप कोई ध्यान थोड़ा लैंड है पीर बुद्धू शाह भला कौन सी। मैं सौखा जहा कर देना गुरु गोबिंद सिंह महाराज के नाल बड़ा डूंगा संबंध से पीर बुद्धू शाह का पता है जी पीर बुद्धू शाह का की संबंध से नहीं पता ना चलो मान लो हाँ जाना नहीं ना पता चलो मान लो भैनों नहीं ना पता। पीर बुद्धू शाह जदों पंघाणी का युद्ध होया हुण चेता रहजू पीर बुद्धू शाह जदों पंघाणी का युद्ध होया गुरु गोबिंद सिंह महाराज जी की फौज वास्ते सिखां की मदद वास्ते पीर बुद्धू शाह के दो साहबजादे 700 मुरीद लैके पीर बुद्धू शाह पंघाणी के युद्ध में गुरु पातशाह की मदद करने वास्ते सहयोग देने वास्ते आ कुदिया। दो साहबजादे दो पीर बुद्धू शाह के पुत्र पंघाणी के युद्ध में शहीद हो गए। पीर बुद्धू शाह के किन्ने साहबजादे दो पंघाणी के युद्ध में शहीद हो गए। गुरु पातशाह के चरणों ते आण के नमस्कार करता है ते पातशाह कहिंदे पीर जी तुसां बड़ा वड्डा परपकार कीता है तुसी शहीद पुत्रां दे बाप हो मंगो जो कुछ मंगदे रहो। पातशाह इतिहास दसदा है पातशाह उदों अपने केसां च कंघा कर रहे सन पीर बुद्धू शाह ने हाथ ऐ झोली अड्डी दाता होर कुछ नहीं चाहिए की मंगा मालक जी तुहाडे कोलों। पीर बुद्धू शाह किहदे कोलों मंग रहा भला किहदे चरणां च खलोता है गुरु गोबिंद सिंह महाराज दे ते आपां भला किहनां दे चरणां जा खलोने पीरां दे आपां किहनां दे चरणां जा खलोने आ जी पीरां दे ते पीर किहदे चरणां च खलोता है हुण दसो भला असीं सियाणे होए कि पीर बुद्धू शाह सियाणा हुण जे कोई पीर को जावे पीर कहेगा भलिया मैं ते तुहाडे गुरु कोल जाना तुसीं मेरे कोल की लैण आउंदे। पीर बुद्धू शाह ने ऐ झोली अड्डी दाता होर कुछ नहीं चाहिदा फौजां महल हाथी घोड़े सब कुछ दाता पहले ही बड़ा दिता होया जे देन टुटे ही हो आ केसा समेत कंघा दास की झोली विच पा दिया। पीर बुद्धू शाह नूं गुरु पातशाह की दात चंगी लगी तो सिखां नूं ते पातशाह ने दात पहले ही दित्ती सी असी नाई की दुकान से सुट आए ना आपां बड़े सौंग नाल सुट के आए ना। एक बेनती करा भैनों गुस्सा ना मनाए क्योंकि गुरु घर का दास हाँ गुरु घर का कुकर हाँ गुरु की गोद में बह के गल कहना चाहवागा जिस मां ने अपने घरों सिखी नूं धक्का दिता है ना मत सोचो भी बच्चे आने वाले समय से साड़ी सेवा बड़ी करेंगे। गोरियां वांगू ना पहले तैयारी कर लो गोरे जिहड़े आ ना वो अपने बच्चों नूं पहला पैरां सिर खड़ा करके ना वो कहिंदे भी सानू बुढ़े वेले किसी ने रोटी नहीं पुछनी। साडे कल्चर यह है भी असी पुत नूं तां पालदे ने वड्डे होना नौ ने रोटियां पकाया करनिया पुत ने कमाई करिया करनी है फिर साढ़े चले चिट्टी चादर विछिया होया करेगी असी कभी पुन्या नहाउण चले गए कभी असी मसिया नहाउण चले गए कभी असी संग्रांद ते फलाने जगह चले गए ऐन ऐश होनी साढ़े घर विच साड़ा सुपना कदों टुटदा भला जदों पुत जांदा विआया नौ सानू रोटी नहीं पुछदी पुत साढ़े नाल लड़दा घर विच बटवारा हो जांदा फिर असी भजने फिर कहने महाराज एक तो पिछले जन्मों का पाप ही किया मैं पिछे कित कर्म माड़े लिखा के आए हैं क्यों जी ये कर्म पिछों माड़े लिखाए से आदत असी अपन बदलने तैयार नहीं किनिया मावं जी जड़िया अपने बच्चों बैठ के शामां पाठ कर दी किनिया मावं ने जड़िया बैठ के शामां पाठ कर चलो बाप ही दस दें भी किन्ने बाप जे घर जा कहते अज अपने बच्चों बह के पाठ करना अज बच्चों के नाल बहना बचे वो आप रल के पाठ करिए अज बच्चों के नाल बह के पाठ करना बच्चों के बिच बह जाओ दुख दारू सुख रोग पिया बच्चों के नाल बह के पढ़ो सुन वड्डा आखे सब कोए केवट वड्डा डीठा होए कीमत पाए ना कह जे बाप नाल नाल पढ़ेगा बच्चा भी पढ़ेगा ना। आप पिछले समय च वेखदे सी किसान जो बलदा नाल वाही करता है किसानों के बच्चे बलदा नाल वाही करना अपने आप सीख जाते हैं घर में कंप्यूटर हो लैपटॉप हो बच्चे अपने आप चलाना सीख जाते हैं
ਘਰ ਵਿੱਚ ਗੱਡੀ ਹੋਵੇ ਬੱਚੇ ਆਪਣੇ ਆਪ ਚਲਾਉਣੀ ਸਿੱਖ ਜਾਂਦੇ ਨੇ, ਮੋਟਰਸਾਈਕਲ ਹੋਵੇ ਸਾਈਕਲ ਹੋਵੇ ਬੱਚੇ ਆਪਣੇ ਆਪ ਚਲਾਉਣਾ ਸਿੱਖ ਜਾਂਦੇ ਨੇ, ਘਰ ਵਿੱਚ ਟੀਵੀ ਹੈ, ਛੋਟੇ ਜਿਹੇ ਬੱਚੇ ਨੂੰ ਆਨ ਕਰਨਾ ਆਫ ਕਰਨਾ ਆਉਂਦਾ, ਚੈਨਲ ਬਦਲਨੇ ਆਉਂਦੇ ਆਉਂਦੇ ਆ ਨਾ। ਜੇ ਟੀਵੀ ਹੁੰਦਾ ਇਹਨਾਂ ਭਲਾ ਬੱਚੇ ਨੂੰ ਚਲਾਉਣਾ ਆ ਸਕਦਾ ਸੀ? ਜੇ ਘਰ ਵਿੱਚ ਟੀਵੀ ਹੈਗਾ ਹੈ ਬੱਚਾ ਚਲਾ ਲੈਂਦਾ ਹੈ ਉਹਦੇ ਚੈਨਲ ਬਦਲ ਲੈਂਦਾ ਹੈ, ਜੇ ਘਰ 'ਚ ਲੈਪਟੋਪ ਕੰਪਿਊਟਰ ਹੈ ਬੱਚਾ ਚਲਾ ਲੈਂਦਾ ਹੈ, ਘਰ 'ਚ ਗੱਡੀ ਹੈ ਬੱਚਾ ਚਲਾਉਣੀ ਸਿੱਖ ਲੈਂਦਾ ਹੈ, ਅਤੇ ਜੇ ਭਲਾ ਘਰ ਵਿੱਚ ਗੁਰਬਾਣੀ ਦੀਆਂ ਪੋਥੀਆਂ ਹੋਣਗੀਆਂ ਬੱਚਾ ਪਾਠ ਕਰਨਾ ਨਹੀਂ ਸਿੱਖੇਗਾ? ਸਿੱਖ ਸਕਦਾ ਕਿ ਨਹੀਂ ਸਿੱਖ ਸਕਦਾ? ਸ਼ਰਾਬ ਪੀਣੀ ਬੱਚਿਆਂ ਨੇ ਬਾਪ ਕੋਲੋਂ ਸਿੱਖ ਲਈ ਨਾ, ਕਈਆਂ ਮਾਵਾਂ ਨੂੰ ਪਤਾ ਕਦੋਂ ਪਤਾ ਲੱਗਾ? ਜਦੋਂ ਬੱਚਿਆਂ ਨੂੰ 5 ਸਾਲ ਹੋ ਗਏ ਸੀ ਨਸ਼ਾ ਕਰਦਿਆਂ, ਐਂ ਮਾਂ ਫਿਰ ਮੇਰਾ ਪੁੱਤ ਨਹੀਂ ਕਰਦਾ। 5 ਸਾਲਾਂ ਬਾਅਦ ਮਾਂ ਨੂੰ ਪਤਾ ਲੱਗਾ ਪੁੱਤ ਵੀ ਸਿਆਣਾ ਹੋ ਗਿਆ, ਉਹਨੇ ਬਾਪੂ ਵੱਲ ਵੇਖਿਆ। ਜਦੋਂ ਬਾਪੂ ਬਾਹਰੋਂ ਪੀ ਕੇ ਆਉਂਦਾ ਨਾ ਉਹ ਪੱਤੀ ਮੂੰਹ 'ਚ ਪਾ ਲੈਂਦਾ ਹੈ, ਕੁਛ ਇਲਾਚੀ ਮੂੰਹ 'ਚ ਪਾ ਲੈਂਦਾ ਵੀ ਘਰ ਪਤਾ ਨਾ ਲੱਗੇ। ਬੱਚਾ ਵੀ ਤਾਂ ਉਸੇ ਬਾਪ ਦਾ, ਉਹ ਵੀ ਸਿੱਖ ਗਿਆ ਵੀ ਜਦੋਂ ਤੰਬਾਕੂ ਖਾ ਕੇ ਆਉਣਾ, ਗੁਟਕਾ ਖਾ ਕੇ ਆਉਣਾ, ਬਾਹਰ ਜਦੋਂ ਘਰ ਆਉਣਾ ਮੂੰਹ ਧੋ ਕੇ ਆ ਜਾਣਾ। ਮਾਂ ਨੂੰ 5 ਸਾਲਾਂ ਬਾਅਦ ਪਤਾ ਲੱਗਾ ਵੀ ਜਿਹੜੇ ਪੁੱਤ ਨੂੰ ਇੰਨੀਆਂ ਤੱਤਿਆਂ ਠੰਡੀਆਂ ਥਾਵਾਂ ਤੋਂ ਬਚਾ ਕੇ, ਖੱਟੇ ਮਿੱਠੇ ਤੋਂ ਬਚਾ ਕੇ, ਇੰਨੀ ਮਿਹਨਤ ਨਾਲ ਪਾਲ ਕੇ ਜਵਾਨ ਕੀਤਾ, ਉਹਨੂੰ ਤਾਂ 5 ਸਾਲ ਹੋ ਗਏ ਜ਼ਹਿਰ ਖਾਂਦੇ ਨੂੰ, 5 ਸਾਲ ਹੋ ਗਏ ਜ਼ਹਿਰ ਖਾਂਦੇ ਨੂੰ। ਕੌਣ ਰੋਕੇਗਾ ਜੀ? ਕੌਣ ਚੰਗੀ ਅੱਜ ਜਿਉਂ-ਜਿਉਂ ਧੀ ਜਵਾਨ ਹੁੰਦੀ ਹੈ ਨਾ, ਜਿਉਂ-ਜਿਉਂ ਧੀ ਜਵਾਨ ਹੁੰਦੀ ਹੈ, ਚਿੰਤਾ ਦਾ ਵਿਸ਼ਾ ਹੈ ਮਾਂ ਬਾਪ ਵਾਸਤੇ। ਨੌਜਵਾਨ ਬਾਹਰੋਂ ਵੇਖਣ ਨੂੰ ਸਹੀ ਲੱਗਦਾ, ਅੰਦਰੋਂ ਸੁੱਕੇ ਰੋਗ ਦੀ ਤਰ੍ਹਾਂ ਖੋਖਲਾ, ਨਸ਼ੇ। 75% ਪੰਜਾਬ ਦਾ ਨੌਜਵਾਨ ਨਸ਼ੇੜੀ ਹੋ ਚੁੱਕਾ ਹੈ, 75% ਆਪਣੇ ਪੈਰਾਂ ਨਾਲ ਤੁਰਨ ਜੋਗਾ ਨਹੀਂ, ਨਸ਼ੇ ਦੇ ਰੂਪ ਕੋਈ ਇੰਜੈਕਸ਼ਨ ਲਾ ਰਿਹਾ ਆਪਣੇ ਆਪ ਨੂੰ, ਕੋਈ ਤੰਬਾਕੂ ਖਾ ਰਿਹਾ, ਕੋਈ ਸਮੈਕ ਪੀ ਰਿਹਾ, ਕੋਈ ਸ਼ਰਾਬ ਪੀ ਰਿਹਾ। ਧੀਆਂ ਆਪਾਂ ਹੀ ਵਿਆਹਣੀਆਂ ਨੇ, ਅਤੇ ਕਈ ਪਰਿਵਾਰ ਇੱਦਾਂ ਦੇ ਹੁੰਦੇ, ਪਤਾ ਹੁੰਦਾ ਸਾਡਾ ਪੁੱਤ ਨਸ਼ੇੜੀ ਹੈ, ਉਹ ਕਹਿੰਦੇ ਇਕੱਲਿਆਂ ਦੁਖੀ ਕਿਉਂ ਹੋਣਾ, ਪੁੱਤ ਦਾ ਵਿਆਹ ਕਰ ਦਿਉ, 2 ਟੱਬਰ 'ਤੇ ਦੁਖੀ ਕਰੀਏ ਨਾ, ਨਾਲ ਸਹੁਰਿਆਂ ਨੂੰ ਵੀ ਸ਼ਾਮਿਲ ਕਰ ਲਈਏ। ਅਸੀਂ ਤਾਂ ਇਕੱਲੇ ਰਾਤ ਨੂੰ ਭੱਠੀ 'ਤੇ ਰਿੱਝਦੇ ਰਿੱਝਦੇ ਹਾਂ, ਨਾਲ ਧੀ ਵਾਲੇ ਵੀ ਸ਼ਾਮਿਲ ਕਰ ਲਈਏ, ਨਾਲ ਧੀ ਵੀ ਦੁਖੀ ਹੋਵੇ, ਨਾਲ ਕੁੜਮ ਵੀ ਦੁਖੀ ਹੋਵੇ, ਨਾਲ ਕੁੜਮਣੀ ਵੀ ਦੁਖੀ ਹੋਵੇ, ਸਵਾਰੇਗਾ ਕੌਣ ਜੀ? ਪੀਰਾਂ 'ਤੇ ਅਤੇ ਸ਼ਰਾਬਾਂ ਦੇ ਮੇਲੇ ਲੱਗ ਰਹੇ। ਇਹ ਪੰਜਾਬ ਵਿੱਚ ਨਾ ਕਿੰਨੇ ਪੀਰ ਨੇ ਜਿਨ੍ਹਾਂ ਦੇ ਕਬਰਾਂ 'ਤੇ ਸ਼ਰਾਬ ਦੀਆਂ, ਸ਼ਰਾਬ ਦੇ ਪ੍ਰਸ਼ਾਦ, ਉਹਨਾਂ ਨੂੰ ਸ਼ਰਾਬ ਨੂੰ ਪ੍ਰਸ਼ਾਦ ਕਹਿੰਦੇ ਹੋ। ਮਜੀਠੇ ਲਾਗੇ ਰੋਡੇ ਸ਼ਾਹ ਦੀ ਕਬਰ ਹੈ, ਉੱਥੇ ਸ਼ਰਾਬ ਚੜ੍ਹਦੀ ਹੈ। ਇੱਧਰ ਚੱਲ ਜਾਓ ਬਰਵਾਲੀ ਦੇ ਇਲਾਕੇ ਵਿੱਚ ਖੰਨੇ ਤੋਂ ਅੱਗੇ, ਇੱਧਰ ਵੀ ਇੱਕ ਪੀਰ ਦੀ ਕਬਰ, ਉੱਥੇ ਵੀ ਸ਼ਰਾਬ ਚੜ੍ਹਦੀ ਹੈ। ਹੁਣ ਅੰਦਾਜ਼ਾ ਲਾ ਲਓ ਵੀ ਸ਼ਰਾਬ ਡਰਾਈਵਰ ਪੀ ਲੈ ਨਾ ਅਤੇ ਬੱਸ ਐਂ ਜਾਂਦੀ ਹੈ, ਅਤੇ ਜਿੱਥੇ ਪੀਰ ਹੀ ਸ਼ਰਾਬ ਪੀਂਦਾ ਹੋਊਗਾ ਭਲਾ ਉਹਦੇ ਪਿੱਛੇ ਤੁਰਨ ਵਾਲੇ ਚੇਲਿਆਂ ਦੀ ਕੀ ਹਾਲਤ ਹੋਏਗੀ, ਸੋਚ ਕੇ ਵੇਖ ਲਓ। ਹੁਣ ਸਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਕਿੰਨੀਆਂ ਕੀਮਤੀ ਗੱਲਾਂ ਕਹੀਆਂ, ਜ਼ਿੰਦਗੀ 'ਚ ਸੰਤੋਖ ਧਾਰਨ ਕੀਤਿਆਂ ਜੀਵਨ ਸੁਖੀ ਹੋਣਾ ਹੈ, ਸਿਲਾ ਸੰਤੋਖ, ਆਪਣੀ ਜ਼ਿੰਦਗੀ ਵਿੱਚ ਸੰਤੋਖ ਧਾਰਨ ਕਰ ਇਹ ਸਿਲ ਹੋਵੇ, ਸਿਲਾ ਸੰਤੋਖ, ਪੀਸਨ ਹੱਥ ਦਾਨ, ਲੋੜਵੰਦਾਂ ਦੀ ਸੇਵਾ, ਅਤੇ ਸੰਤੋਖੀ ਬੰਦਾ ਕਿਸੇ ਦੀ ਮਦਦ ਵੀ ਕਰ ਸਕਦਾ। ਧਿਆਨ ਦੇ ਕੇ ਸੁਣਨਾ, ਬੜੇ ਪਿਆਰੇ ਨੁਕਤੇ ਨੇ, ਸੰਤੋਖੀ ਬੰਦਾ ਕਿਸੇ ਦੀ ਹੈਲਪ ਵੀ ਕਰ ਸਕਦਾ ਦੁੱਖ ਵੇਲੇ, ਲਾਲਚੀ ਬੰਦਾ ਕਿਸੇ ਦੀ ਮਦਦ ਨਹੀਂ ਕਰ ਸਕਦਾ, ਲਾਲਚੀ ਬੰਦਾ ਕਿਸੇ ਦੀ ਮਦਦ ਨਹੀਂ ਕਰ ਸਕਦਾ, ਗਰੰਟੀ ਦੇ ਦਿੰਦਾ ਤੁਹਾਨੂੰ। ਪੀਰ ਜਦੋਂ ਅਸੀਂ ਪੜ੍ਹਦੇ ਹਾਂ ਗੰਗੂ ਬ੍ਰਾਹਮਣ ਦਾ ਇਤਿਹਾਸ, ਗੰਗੂ ਬ੍ਰਾਹਮਣ ਲਾਲਚੀ ਸੀ ਨਾ, ਲਾਲਚ ਕਰਕੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਨੂੰ ਫੜਾ ਦਿੱਤਾ। ਲਾਲਚੀ ਸੀ ਭਲਿਆ ਸਾਰੀ ਜ਼ਿੰਦਗੀ ਤੂੰ ਗੁਰੂ ਘਰ ਦੇ ਟੁੱਕੜ ਖਾਧੇ, ਅੱਜ 2 ਰਾਤਾਂ 1 ਰਾਤ ਤੈਨੂੰ ਸਾਹਿਬਜ਼ਾਦੇ ਨੂੰ ਘਰ ਰੱਖਣਾ ਪਿਆ ਅਤੇ ਲਾਲਚ ਬਾਅਦ ਸਾਹਿਬਜ਼ਾਦੇ ਫੜਾ ਦਿੱਤੇ। ਲਾਲਚੀ ਬੰਦਾ ਕਿਸੇ ਦੀ ਮਦਦ ਨਹੀਂ ਕਰ ਸਕਦਾ, ਸੰਤੋਖੀ ਬੰਦਾ ਥੋੜ੍ਹੇ 'ਚੋਂ ਥੋੜ੍ਹਾ ਵੀ ਕਿਸੇ ਨੂੰ ਵੰਡ ਕੇ ਖਾਣ ਦੀ ਭਾਵਨਾ ਸਮਰੱਥਾ ਰੱਖ ਸਕਦਾ ਹੈ। ਹੁਣ ਇਹ ਫੈਸਲਾ ਆਪਾਂ ਕਰ ਲਈਏ, ਜ਼ਿੰਦਗੀ 'ਚ ਸੰਤੋਖ ਧਾਰਨ ਕਰਨਾ ਜਾਂ ਜ਼ਿੰਦਗੀ ਦੇ ਵਿੱਚ ਲਾਲਚ ਪੈਦਾ ਕਰਨਾ। ਸਤਿਗੁਰ ਨੇ ਬਾਣੀ ਲਿਖਿਆ ਹੈ ਨਾ, ਬਾਬੇ ਫਰੀਦ ਦੇ ਸਲੋਕ ਨੇ, ਸਬਰ ਏ ਸਵਾਓ। ਹੇ ਬੰਦਿਆ ਯਾਦ ਰੱਖੀ, ਜ਼ਿੰਦਗੀ ਦਾ ਜੇ ਕਿਤੇ ਮਨੋਰਥ ਬਣ ਜਾਏ ਨਾ ਬੰਦੇ ਦਾ ਸੰਤੋਖ, ਜੇ ਤੂੰ ਬੰਦਾ ਦ੍ਰਿੜ ਕਰੇ, ਹੇ ਬੰਦਿਆ ਜੇ ਤੂੰ ਵਾਕਿਆ ਆਪਣੀ ਜ਼ਿੰਦਗੀ ਦੇ ਵਿੱਚ ਸੰਤੋਖ ਨੂੰ ਧਾਰਨ ਕਰ ਲਵੇਂ, ਤੇਰੀ ਜ਼ਿੰਦਗੀ ਸੁਖੀ ਹੋ ਜਾਏਗੀ। ਕੋਈ ਬੰਦਾ ਕਹਿ ਸਕਦਾ ਕਿ ਸੰਤੋਖ ਧਾਰਨ ਕੀਤਿਆਂ ਮੈਂ ਦੁਖੀ ਹੋ ਗਿਆ, ਲਾਲਚੀ ਪੈ ਜੀਵਨ ਹੋਣ ਕਰਕੇ ਮੈਂ ਸੁਖੀ ਹੋ ਗਿਆ? ਲਾਲਚੀ ਬੰਦਾ ਤਾਂ ਦੁਖੀ ਹੁੰਦਾ। ਸਤਿਗੁਰ ਨੇ ਬਾਣੀ ਲਿਖਿਆ, ਜੋ ਕੂਕਰ ਹਰਕਾਇਆ ਧਾਵੈ ਦਹਿ ਦਿਸ਼ ਜਾਏ, ਲੋਭੀ ਜੰਤ ਨਾ ਜਾਣੇ ਭਖ ਅਭਖ ਸਭ ਖਾਏ।
ਜਿਵੇਂ ਕੁੱਤਾ ਸਭ ਤੋਂ ਪਹਿਲਾਂ ਹਲਕਾਇਆ ਆਪਣੇ ਮਾਲਕ ਨੂੰ ਵੜਦਾ, ਜਦੋਂ ਬੰਦਾ ਲਾਲਚੀ ਹੁੰਦਾ ਸਭ ਤੋਂ ਪਹਿਲਾਂ ਕੀ ਕਰਦਾ, ਮਾਂ ਦਾ ਹੀ ਕਤਲ ਕਰ ਦਿੰਦਾ। ਜਦੋਂ ਬੰਦੇ ਦੇ ਅੰਦਰ ਲਾਲਚ ਆਉਂਦਾ ਹੈ ਨਾ, ਪਤਨੀ ਗਵਾਂਢੀਆਂ ਘਰ ਸੌਂ ਕੇ ਜਾਨ ਬਚਾਉਂਦੀ ਹੈ। ਤੁਸੀਂ ਐਸੇ ਐਸੇ ਟੱਬਰ ਵੀ ਵੇਖੇ ਹੋਣੇ ਆ, ਪਤੀ ਦਾਜ ਕਰਕੇ ਮਾਰਨਾ ਚਾਹੁੰਦਾ ਸੀ, ਪਤਨੀ ਵਿਚਾਰੀ ਗਵਾਂਢੀਆਂ ਘਰ ਜਾ ਕੇ ਸੁੱਤੀ। ਜਿਹੜੇ ਗਵਾਂਢੀ ਵੈਸੇ ਕਦੀ ਬੋਲਦੇ ਨਹੀਂ ਉਹਨਾਂ ਨਾਲ, ਉਹਨਾਂ ਨੂੰ ਬੁਲਾ ਕੇ ਰਾਜੀ ਨਹੀਂ, ਪਰ ਵਿਚਾਰੀ ਨੇ ਜਵਾਨ ਗਵਾਂਢੀਆਂ ਘਰ ਜਾ ਕੇ ਬਚਾਈ। ਇਹ ਪਤੀ ਕੌਣ ਸੀ ਜਿਹਨੇ ਸਿਹਰਾ ਲਾਇਆ, 150 ਬਰਾਤੀ ਲੈ ਕੇ ਗਿਆ, ਲੜਕੀ ਵਾਲਿਆਂ ਕੇ ਪੈਲਸ ਪੀਤਾ, ਇਹਨਾਂ ਖੌਰੂ ਪਾਇਆ, ਭੰਗੜੇ ਪਾਏ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਲਾਵਾਂ ਲਈਆਂ, ਪਰ ਅੱਜ ਵਿਚਾਰੀ ਨੇ ਜਾਨ ਗਵਾਂਢੀਆਂ ਘਰ ਜਾ ਕੇ ਆਪਣੀ ਬਚਾਈ। ਜਦੋਂ ਹੜਕਾਇਆ ਹੁੰਦਾ ਕੁੱਤਾ ਸਭ ਤੋਂ ਪਹਿਲਾਂ ਕਿਹਨੂੰ ਵੱਢਦਾ, ਮਾਲਕ ਨੂੰ ਤੇ ਮਾਲਕ ਦੇ ਬੱਚਿਆਂ ਨੂੰ। ਜਦੋਂ ਬੰਦਾ ਲਾਲਚੀ ਹੁੰਦਾ ਸਭ ਤੋਂ ਪਹਿਲਾਂ ਨਿਕਟ ਵਰਤੀਆਂ ਨੂੰ ਵੱਢਦਾ। ਪਤੀ ਲਾਲਚ ਹੋਇਆ ਤੇ ਪਤਨੀ ਨੂੰ ਮਾਰੇਗਾ, ਬੱਚਾ ਲਾਲਚੀ ਹੋਏਗਾ ਤੇ ਮਾਂ ਦਾ ਕਤਲ ਕਰੇਗਾ। ਜਲੰਧਰ ਲਾਗੇ ਦੀ ਘਟਨਾ ਦਾ ਪਤਾ ਹੈ, ਅੱਜ ਤੋਂ 3 ਕੁ ਮਹੀਨੇ ਪਹਿਲਾਂ ਵਾਪਰੀ ਸੀ। ਇੱਕ ਮਾਂ ਬਾਪ ਦੇ 2 ਬੱਚੇ ਨੇ, ਇੱਕ ਨਸ਼ਾ ਕਰਦਾ, ਦੂਜਾ ਨਹੀਂ ਕਰਦਾ। ਹੁਣ ਮਾਂ ਬਾਪ ਨੇ ਤਾਂ ਇਹੋ ਵੇਖਣਾ ਵੀ ਸਾਨੂੰ ਸੁੱਖ ਕੌਣ ਦੇ ਰਿਹਾ। ਨਸ਼ਾ ਕਰਨ ਵਾਲਾ ਕਹਿੰਦਾ ਮੇਰੀ ਜ਼ਮੀਨ ਦਾ ਹਿੱਸਾ ਮੈਨੂੰ ਦਿਓ, ਘਰ ਦਾ ਵੀ ਮੈਨੂੰ ਹਿੱਸਾ ਦਿਓ। ਹੁਣ ਮਾਂ ਬਾਪ ਸਿਆਣੇ ਨੇ ਵੀ ਤੂੰ ਨਸ਼ਾ ਕਰਦਾ ਸਾਰਾ ਖਾ ਪੀ ਜਾਣਾ, ਉਹਨਾਂ ਕਿਹਾ ਨਾ ਤੈਨੂੰ ਕੁਝ ਵੀ ਨਹੀਂ ਮਿਲਣਾ। ਮਾਂ ਬਾਪ ਸੁੱਤੇ ਹੋਏ ਨੇ, ਪੁੱਤ ਵੀ ਸੁੱਤਾ, ਅੱਧੀ ਰਾਤ ਕੰਧ ਟੱਪ ਕੇ ਘਰ ਆਇਆ, ਸੁੱਤੀ ਪਈ ਮਾਂ ਦੇ ਉੱਪਰ ਤੇਜ਼ ਹਥਿਆਰਾਂ ਨਾਲ ਵਾਰ ਕਰ ਦਿੱਤੇ, ਚੀਕਾਂ ਸੁਣੀਆਂ ਮਾਂ ਦੀਆਂ, ਦੂਜੇ ਕਮਰੇ 'ਚ ਪਏ ਪੁੱਤ ਨੇ। ਜਦੋਂ ਤੱਕ ਪੁੱਤ ਆਇਆ, ਮਾਂ ਦੀ ਇਸ ਦੇਹ ਵਿੱਚੋਂ ਪੰਖੇਰੂ ਉੱਡ ਚੁੱਕੇ ਸਨ, ਮਾਂ ਸਦਾ ਵਾਸਤੇ ਆਪਣਾ ਸਰੀਰ ਤਿਆਗ ਚੁੱਕੀ ਸੀ। ਹੁਣ ਉਸ ਮਾਂ ਨੇ ਤਾਂ 9 ਮਹੀਨੇ ਕੁੱਖ 'ਚ ਰੱਖਿਆ ਹੋਏਗਾ, ਦੁੱਧ ਵੀ ਪਿਆਇਆ ਹੋਏਗਾ। ਜਦੋਂ ਕਿਤੇ ਦਸੰਬਰ ਦੇ ਮਹੀਨੇ ਦੇ ਵਿੱਚ, ਜਨਵਰੀ ਦੇ ਮਹੀਨੇ ਵਿੱਚ ਪਿਸ਼ਾਬ ਕਰਦਾ ਹੋਏਗਾ, ਮਾਂ ਸਾਰੀ ਰਾਤ ਗਿੱਲੇ ਥਾਂ 'ਤੇ ਪੈਂਦੀ ਹੋਏਗੀ। ਜਦੋਂ ਉਸੇ ਪੁੱਤ ਦੇ ਪੇਟ ਵਿੱਚ ਦਰਦ ਹੁੰਦੀ ਹੋਏਗੀ, ਮਾਂ ਜਵੈਣ ਚਿੱਥ ਕੇ ਬੱਚੇ ਦੇ ਮੂੰਹ 'ਚ ਪਾਉਂਦੀ ਹੋਏਗੀ। ਕਿੱਦਾਂ ਪਾਲਿਆ ਹੋਏਗਾ, ਕਿੱਦਾਂ ਆਪਣੀਆਂ ਦਰਾਣੀਆਂ ਜਠਾਣੀਆਂ ਦੇ ਵਿੱਚੋਂ ਕੱਢ ਕੱਢ ਕੇ ਰੋਟੀ ਚੰਗੀ ਆਪਣੇ ਬੱਚੇ ਦੇ ਮੂੰਹ 'ਚ ਪਾਈ। ਇੰਝ ਹੀ ਕਰਦੇ ਜਦੋਂ ਸਾਂਝੇ ਘਰ ਹੁੰਦੇ ਨੇ ਵੀ ਮੇਰੇ ਪੁੱਤ ਨੂੰ ਚੰਗੀ ਮਿਲ ਜਾਏ, ਇਹਨੂੰ ਮੈਂ ਦੁੱਧ ਘਿਓ ਚੰਗਾ ਪਿਆਵਾਂ, ਇਹ ਪਲ ਜਾਏ, ਜਵਾਨ ਹੋ ਜਾਏ, ਵੱਡਾ ਹੋ ਕੇ ਮੇਰੀ ਸੇਵਾ ਕਰੇਗਾ। ਪਰ ਜਿੰਨੀ ਤਾਕਤ ਮਾਂ ਨੇ ਬੱਚੇ ਨੂੰ ਪਾਲਣ 'ਤੇ ਲਾਈ ਸਰੀਰਕ ਤੌਰ 'ਤੇ, ਵਿਚਾਰ ਵਧੀਆ ਨਾ ਦਿੱਤੇ, ਅੱਜ ਮਾਂ ਦੀ ਮੌਤ ਦਾ ਕਾਰਨ ਕੌਣ ਬਣਿਆ? ਪੁੱਤ। ਭਾਈ ਗੁਰਦਾਸ ਨੇ ਲਿਖਣਾ, ਜੈਸੇ ਮੱਧ ਮਾਖੀ ਸੀਂਚ ਸੀਂਚ ਕੇ ਇਕੱਤਰ ਕਰੇ, ਜਿਵੇਂ ਮਧੂ ਮੱਖੀ ਨਾ ਸ਼ਹਿਦ ਇਕੱਠਾ ਕਰਦੀ, ਕਦੀ ਤੋਰੀਏ ਦੇ ਫੁੱਲ 'ਤੇ ਬਹਿੰਦੀ ਹੈ, ਕਦੀ ਸੂਰਜ ਮੁਖੀਏ ਦੇ ਫੁੱਲ 'ਤੇ ਬਹਿੰਦੀ ਹੈ, ਕਦੀ ਸਰੋਂ ਦੇ ਫੁੱਲ 'ਤੇ ਬਹਿੰਦੀ ਹੈ, ਵੱਖ ਵੱਖ ਫੁੱਲਾਂ 'ਤੇ ਬਹਿ ਕੇ ਸ਼ਹਿਦ ਇਕੱਠਾ ਕਰੀ ਜਾਂਦੀ ਹੈ। ਪਤਾ ਕਿਸ ਆਸ ਨਾਲ? ਇਹ ਸ਼ਹਿਦ ਮੈਂ ਪੀਣਾ, ਮੇਰੇ ਬੱਚਿਆਂ ਨੇ ਪੀਣਾ, ਪਰ ਉਹਨੂੰ ਇਹ ਨਹੀਂ ਪਤਾ ਇਹ ਸਾਰਾ ਸ਼ਹਿਦ ਤੇਰੀ ਮੌਤ ਦਾ ਕਾਰਨ ਬਣਨਾ। ਇੰਝ ਹੀ ਹੋ ਰਿਹਾ, ਜਿੰਨਾ ਜਿੰਨਾ ਬੰਦਾ ਲਾਲਚ ਕਰੀ ਜਾਂਦਾ ਉਨਾ ਹੀ ਆਪਣੀ ਮੌਤ ਨੂੰ ਆਪਣੇ ਨੇੜੇ ਲਈ ਆਉਂਦਾ। ਪਿਛਲੇ ਦਿਨੀ ਸ਼ਰਾਬ ਦੇ ਬਹੁਤ ਵੱਡੇ ਵਪਾਰੀ ਸਕੇ ਭਰਾ ਆਪਸ ਵਿੱਚ ਹੀ ਮਰ ਗਏ, ਮੀਡੀਆ ਵਿੱਚ ਸਾਰਿਆਂ ਨੇ ਵੇਖੇ। ਉਹਨਾਂ ਨੂੰ ਕਿਸੇ ਨੇ ਮਾਰਿਆ, ਆਪਸ ਵਿੱਚ ਮਰ ਗਿਆ, ਇਹ ਵਿਸ਼ਾ ਵੱਖਰਾ, ਕਿਉਂਕਿ ਅਸੀਂ ਕੋਈ ਤਹਿਕੀਕਾਤ ਨਹੀਂ ਕਰਨਾ, ਮੋਟਾ ਜਿਹਾ ਫਾਰਮੂਲਾ ਦੇਣਾ ਹੈ। ਵੱਡੇ ਵੱਡੇ ਸ਼ਰਾਬ ਦੇ ਠੇਕੇ ਉਹਨਾਂ ਦੇ ਸਨ, ਸ਼ਰਾਬ ਦਾ ਕਾਰੋਬਾਰ ਸੀ, ਆਪ ਨਾ ਪੀਂਦੇ ਹੋਣਗੇ, ਵਿਸ਼ਾ ਵੱਖਰਾ, ਪਰ ਉਹਨਾਂ ਦੇ ਉਸ ਸ਼ਰਾਬ ਦੇ ਨਾਲ ਪਤਾ ਨਹੀਂ ਕਿੰਨੀਆਂ ਮਾਵਾਂ ਦੇ ਪੁੱਤ ਮਰੇ ਹੋਣਗੇ, ਕਿੰਨੀਆਂ ਭੈਣਾਂ ਦੇ ਭਰਾ ਮਰੇ ਹੋਣਗੇ, ਕਿੰਨਿਆਂ ਬੱਚਿਆਂ ਦੇ ਸਿਰਾਂ ਦੇ ਉੱਪਰੋਂ ਬਾਪ ਦਾ ਸਾਇਆ ਉੱਠਿਆ ਹੋਏਗਾ, ਸਾਰੀਆਂ ਬਦਸੀਸਾਂ ਇਕੱਠੀਆਂ ਹੋ ਗਈਆਂ, ਅੱਜ ਜਾਇਦਾਦ ਖਿੜ ਖਿੜ ਹੱਸ ਰਹੀ ਹੈ, ਪਰ ਘਰ ਵਿੱਚ ਮਰਦ ਕੋਈ ਨਹੀਂ। ਸਤਿਗੁਰ ਨੇ ਬਾਣੀ 'ਚ ਲਿਖਿਆ ਨਾ, ਖਸਮ ਮਰੈ ਤਾਂ ਨਾਰ ਨਾ ਰੋਵੈ, ਉਸ ਰਖਵਾਰਾ ਔਰ ਹੋਵੈ। ਦੁਨੀਆਂ ਦੇ ਅੰਦਰ ਪਤੀ ਮਰਦਾ ਤੇ ਔਰਤ ਅਵਸ਼ ਰੋਂਦੀ ਹੈ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਕਿਹਾ ਇੱਕ ਐਸੀ ਔਰਤ ਹੈ ਜਿਹੜੀ ਪਤੀ ਮਰਨ ਤੇ ਰੋਂਦੀ ਨਹੀਂ, ਸਗੋਂ ਖਿੜ ਖਿੜਾ ਕੇ ਹੱਸਦੀ ਹੈ। ਉਹ ਕਿਹੜੀ ਹੈ ਔਰਤ ਭਲਾ? ਉਹ ਹੈ ਮਾਇਆ। ਜਦੋਂ ਜ਼ਮੀਨ ਦੇ ਪਿੱਛੇ ਇੱਕ ਭਰਾ ਦੂਜੇ ਭਰਾ ਦਾ ਕਤਲ ਕਰਦਾ, ਜ਼ਮੀਨ ਰੋਂਦੀ ਹੈ ਭਲਾ? ਜ਼ਮੀਨ ਕਹਿੰਦੀ ਕੋਈ ਗੱਲ ਨਹੀਂ, ਮਹਿੰਦਰ ਸਿੰਘ ਮਰ ਗਿਆ ਤੇ ਜੋਗਿੰਦਰ ਸਿੰਘ ਨੇ ਟਰੈਕਟਰ ਚਲਾ ਦੇਣਾ, ਮੇਰੇ ਤੇ ਮੈਨੂੰ ਕੀ ਫਰਕ ਪੈਣਾ? ਤੁਹਾਡੀ ਜੇਬ ਵਿੱਚ 50,000 ਰੁਪਈਆ ਹੈ, 50,000 ਰੁਪਈਏ ਬਦਲੇ ਭਰਾ ਭਰਾ ਲੜ ਪਏ, ਇੱਕ ਭਰਾ ਨੇ ਦੂਜੇ ਭਰਾ ਦੇ ਉੱਤੇ ਵਾਰ ਕੀਤਾ, ਉਹਦਾ ਕਤਲ ਹੋ ਗਿਆ, ਭਲਾ ਪੈਸੇ ਰੋਣਗੇ? ਪੈਸਿਆਂ ਕਹਿਣਾ ਭਾਈ ਜਿਹਦੀ ਜੇਬ 'ਚ ਅਸੀਂ ਗਏ ਸਾਡਾ ਮਾਲਕ ਉਹੀ ਹੈ। ਜ਼ਮੀਨ ਕਹਿੰਦੀ ਹੈ ਜਿਹਨੇ ਸ਼ਾਦੀ ਛਾਤੀ 'ਤੇ ਲਿਆ ਕੇ ਟਰੈਕਟਰ ਚਲਾਇਆ ਸਾਡਾ ਮਾਲਕ ਉਹੀ ਹੈ।
ਜ਼ਮੀਨ ਨਹੀਂ ਰੋਂਦੀ, ਮਾਇਆ ਨਹੀਂ ਰੋਂਦੀ, ਰੋਂਦੇ ਨੇ ਕੌਣ? ਉਹ ਜਿਹਨਾਂ ਨੂੰ ਸੁੱਖ ਮਿਲਦਾ ਹੈ। ਹੁਣ ਸੱਤੇ ਪਾਤਸ਼ਾਹ ਨੇ ਕਿੰਨੀ ਕੀਮਤੀ ਗੱਲ ਕਹੀ, ਹੇ ਭੈਣੋ ਆਪਣੇ ਫਰਜ਼ ਦੀ ਪਹਿਚਾਣ ਕਰੋ, ਘੱਟ ਖਾ ਕੇ ਗੁਜ਼ਾਰਾ ਕਰ ਲਓ, ਥੋੜ੍ਹੀ ਖਾ ਕੇ ਗੁਜ਼ਾਰਾ ਕਰ ਲਈਏ, ਚੰਗੇ ਸੰਸਕਾਰ ਦਿਓ ਆਪਣੇ ਬੱਚਿਆਂ ਨੂੰ, ਕੋਈ ਔਖਾ ਕੰਮ ਨਹੀਂ। ਮੈਂ ਤੁਹਾਡੇ ਸਾਹਮਣੇ ਵੀ ਕਿੰਨੇ ਕਿ ਅੰਕੜੇ ਰੱਖੇ ਨੇ ਵੀ ਕੋਈ ਔਖਾ ਕੰਮ ਨਹੀਂ, ਵੀ ਇਹ ਸਾਰੇ ਕੰਮ ਕਿਸੇ ਨੇ ਨਹੀਂ ਕਰਨੇ। ਅਸੀਂ ਵੱਡੀ ਗੱਲ ਕਹਾਂਗੇ, ਸਾਡੇ ਇਲਾਕੇ 'ਚ ਪ੍ਰਚਾਰ ਕਰਨ ਕੋਈ ਨਹੀਂ ਆਇਆ ਜੀ, ਸਾਨੂੰ ਕਿਸੇ ਨੇ ਦੱਸਿਆ ਨਹੀਂ ਜੀ, ਰੋਟੀ ਆਪਾਂ ਖਾਂਦੇ ਹਾਂ, ਰੋਟੀ ਖਾਣ ਦਾ ਤਰੀਕਾ ਵੀ ਸਾਨੂੰ ਆਪੇ ਆਉਂਦਾ, ਸਬਜ਼ੀ ਬਣਾਉਣ ਦਾ ਤਰੀਕਾ ਵੀ ਸਾਨੂੰ ਆਪੇ ਆਉਂਦਾ। ਪਹਿਲਾਂ ਘਰਾਂ ਦੇ ਵਿੱਚ ਚੁੱਲ੍ਹਿਆਂ 'ਚ ਅੱਗ ਬਾਲੀ ਜਾਂਦੀ, ਹੁਣ ਗੈਸ ਸਿਲੰਡਰ ਆ ਗਏ ਨੇ, ਜਦੋਂ ਪਿੰਡ ਵਿੱਚ ਗੱਡੀ ਆਉਂਦੀ ਆਪੇ ਪਤਾ ਲੱਗ ਜਾਂਦਾ ਨਾ ਕਿੱਦਾਂ ਜਾ ਕੇ ਸਿਲੰਡਰ ਲੈ ਕੇ ਆਉਣਾ ਹੈ, ਚੁੱਲ੍ਹੇ ਨੂੰ ਚੁੱਲ੍ਹੇ 'ਤੇ ਅੱਗ ਕਿਵੇਂ ਬਾਲਣੀ ਹੈ, ਬੰਦ ਕਿਵੇਂ ਕਰਨਾ ਹੈ, ਸਾਰਾ ਟੀਵੀ ਆਨ ਕਿਵੇਂ ਕਰਨਾ, ਟੀਵੀ ਆਫ ਕਿਵੇਂ ਕਰਨਾ, ਜੇ ਮਹੀਨੇ ਬਾਅਦ ਇਹਦਾ ਚਾਰਜ ਮੁੱਕ ਜਾਏ ਇਹ ਰੀਚਾਰਜ ਕਿਵੇਂ ਕਰਾਉਣਾ, ਸਾਰਾ ਕੁਝ ਪਤਾ ਹੈ ਨਾ ਸਾਨੂੰ। ਸਾਰੇ ਕੰਮ ਕਰਨੇ ਆਉਂਦੇ ਨੇ, ਬੱਚਿਆਂ ਨੂੰ ਸਕੂਲੇ ਭੇਜਣਾ ਆਉਂਦਾ ਹੈ, ਉਹਨਾਂ ਦੀਆਂ ਵਰਦੀਆਂ ਪ੍ਰੈਸ ਕਰਨੀਆਂ ਆਉਂਦੀਆਂ ਨੇ, ਵਰਦੀਆਂ ਧੋਣੀਆਂ ਆਉਂਦੀਆਂ ਨੇ, ਉਹਨਾਂ ਨੂੰ ਸਕੂਲੇ ਛੱਡ ਕੇ ਆਉਣਾ, ਸਾਰਾ ਕੁਝ ਆਉਂਦਾ, ਟੀਵੀ ਚਲਾਉਣਾ ਆਉਂਦਾ, ਟੀਵੀ ਬੰਦ ਕਰਨਾ ਆਉਂਦਾ। ਜਦੋਂ ਆਉਂਦੀ ਹੈ ਧਰਮ ਦੀ ਗੱਲ, ਜਦੋਂ ਆਉਂਦੀ ਹੈ ਗੱਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ, ਉਦੋਂ ਸਾਡਾ ਬਹਾਨਾ ਵੀ ਵੇਖੋ ਜੀ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ, ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ। ਯਤਨ ਕਰੋ, ਆਪਣੇ ਘਰਾਂ ਵਿੱਚ ਲਾਇਬ੍ਰੇਰੀਆਂ ਬਣਾਓ, 10-20-30 ਇੱਕ ਮਹੀਨੇ ਦੀ ਪੁਸਤਕ ਇੱਕ ਵੀ ਖਰੀਦੀਏ ਨਾ ਆਪਾਂ, 12 ਪੁਸਤਕਾਂ ਬਣਦੀਆਂ ਨੇ ਸਾਲ ਦੀਆਂ, ਇੱਕ ਪੁਸਤਕ ਟਾਰਗੇਟ ਬਣ ਜਾਏ ਨਾ ਵੀ ਇੱਕ ਮਹੀਨੇ ਬਾਅਦ ਇੱਕ ਪੁਸਤਕ ਖਰੀਦਣੀ ਹੈ, 30 ਦਿਨਾਂ ਬਾਅਦ ਇੱਕ ਪੁਸਤਕ ਆਪਣੇ ਘਰ ਲੈ ਕੇ ਆਉਣ। ਵੈਸੇ ਬਾਹਰਲੇ ਸਿੱਖ ਹੁਣ ਜਾਗ ਰਹੇ ਨੇ, ਜਿਉਂ ਜਿਉਂ ਬਾਹਰਲੇ ਸਿੱਖਾਂ ਨੂੰ ਪਤਾ ਮਨਮਤ ਪਖੰਡ ਵੀ ਬਾਹਰੋਂ ਆਇਆ ਅਤੇ ਹੁਣ ਬਾਹਰੋਂ ਸਿੱਖਾਂ ਨੇ ਜਾਗਣਾ, ਇਹ 'ਚ ਕੋਈ ਸ਼ੱਕ ਨਹੀਂ ਕਿ ਬਾਹਰ ਦੇ ਪੈਸੇ ਨੇ ਨਾ ਇੱਥੇ ਕਬਰਾਂ ਪੱਕੀਆਂ ਕਰਾਈਆਂ ਨੇ, ਡੇਰੇਦਾਰ ਪੈਦਾ ਕੀਤੇ ਨੇ ਬਾਹਰ ਦੇ, ਅਤੇ ਬਾਹਰ ਦੇ ਪੈਸੇ ਨਾਲ ਹੀ ਹੁਣ ਸਵਰਨਾ ਹੈ। ਹੁਣ ਬਹੁਤ ਨੌਜਵਾਨ ਨੇ ਅਮੈਰੀਕਾ 'ਚੋਂ 2-3 ਨੌਜਵਾਨ ਜਿਹੜੇ ਟਰੱਕ ਚਲਾਉਂਦੇ ਨੇ, ਉਹਨਾਂ ਨੇ ਇੱਥੋਂ 20-30 ਹਜ਼ਾਰ ਦੀਆਂ ਪੁਸਤਕਾਂ ਮੰਗਾਈਆਂ ਨੇ ਆਪਣੇ ਘਰਾਂ ਵਿੱਚ ਪੜ੍ਹਨ ਵਾਸਤੇ, ਵਿਚਾਰਨ ਵਾਸਤੇ। ਕਾਸ਼ ਕਿਤੇ ਸਾਨੂੰ ਵੀ ਆਦਤ ਬਣ ਜਾਏ, ਸਾਡੇ ਅੰਦਰ ਵੀ ਰੁਝਾਨ ਬਣੇ ਵੀ ਮਹੀਨੇ ਬਾਅਦ ਇੱਕ ਪੁਸਤਕ ਆਪਣੇ ਘਰ ਲੈ ਕੇ, ਅੰਮ੍ਰਿਤਸਰ ਜਾਣਾ ਹੈ, ਤਰਨ ਤਾਰਨ ਸਾਹਿਬ ਜਾਣਾ ਹੈ, ਅਨੰਦਪੁਰ ਸਾਹਿਬ ਜਾਣਾ, ਜਿੱਥੇ ਜਾਣਾ ਚੰਗੀ ਪੁਸਤਕ, ਚੰਗੀ ਕਿਤਾਬ। ਪਹਿਲਾਂ ਤਾਂ ਪ੍ਰੋਫੈਸਰ ਸਾਹਿਬ ਸਿੰਘ ਦੇ ਦਰਪਣ ਘਰ ਰੱਖਣ ਦੀ ਆਦਤ ਪਾਓ, ਪਾਠ ਕਰਨ ਦੀ ਆਦਤ ਪਾਓ। ਆਹ ਲਖਨਊ ਇੱਕ ਹਿੰਦੂ ਪਰਿਵਾਰ ਦੀ ਬੇਟੀ ਹੈ ਜਿਹੜੀ ਸਿੱਖਾਂ 'ਚ ਲਿਆਈ ਹੈ, ਜਦੋਂ ਦਾਸ ਬੰਗਲਾ ਸਾਹਿਬ ਕਥਾ ਕਰਦਾ ਸੀ ਨਾ, ਉਸ ਭੈਣ ਨੇ ਹਰ ਵਾਰ ਫੋਨ ਕਰਨਾ, ਕਹਿਣਾ ਵੀਰ ਜੀ ਮੈਂ ਹਿੰਦੂ ਪਰਿਵਾਰ ਦੀ ਬੇਟੀ ਹਾਂ ਪਰ ਵਿਆਹੀ ਸਿੱਖਾਂ 'ਚ ਹਾਂ, ਮੈਂ ਗੁਰੂ ਗ੍ਰੰਥ ਸਾਹਿਬ ਦੇ 300 ਅੰਕ ਤੱਕ ਅਰਥ ਪੜ੍ਹ ਲਏ ਨੇ, ਮੈਂ ਕੋਈ ਮੂਰਤੀ ਨਹੀਂ ਪੂਜਦੀ, ਕਿਸੇ ਮੰਦਰ ਨਹੀਂ ਜਾਂਦੀ, ਕੋਈ ਧਾਗਾ ਨਹੀਂ ਬੱਧਾ, ਕੋਈ ਤਵੀਤ ਨਹੀਂ ਬੱਧਾ, ਮੈਂ ਆਪਣੇ ਬੱਚਿਆਂ ਦੇ ਨਾਂ ਹੁਣ ਸਿੰਘ ਅਤੇ ਕੌਰ ਰੱਖੇ ਨੇ, ਹੁਣ ਮੈਂ ਗੁਰਮਤ ਨਾਲ ਜੁੜ ਗਈ। ਇਹਨੂੰ ਕਹਿੰਦੇ ਨੇ ਭੁੱਖ, ਜਦੋਂ ਭੁੱਖ ਭੈਣੋ ਲੱਗੀ ਹੋਵੇ ਨਾ ਅਤੇ ਰਾਤ ਦੀ ਬਣੀ ਰੋਟੀ ਵੀ ਸਵੇਰੇ ਬਹੁਤ ਜ਼ਿਆਦਾ ਸਵਾਦ ਜੈਕਾ ਦਿੰਦੀ ਹੈ, ਪਰ ਜੇ ਭੁੱਖ ਨਾ ਨਾ ਹੋਵੇ ਸਾਹਮਣੇ ਬਣੇ ਹੋਏ ਚੰਗੇ ਪਦਾਰਥ ਵੀ ਉਹਨਾਂ ਵੱਲ ਵੇਖਣ ਨੂੰ ਚਿੱਤ ਨਹੀਂ ਕਰ। ਸਾਡੀਆਂ ਭੈਣਾਂ ਨੂੰ ਧੀਆਂ ਨੂੰ ਭੁੱਖ ਹੀ ਹੈ ਨਹੀਂ, ਇਹਨਾਂ ਨੂੰ ਭੁੱਖ ਹੈ, ਬਿਊਟੀ ਪਾਰਲਰ ਦਾ ਪਤਾ ਹੈ। ਮਾਫ ਕਰਨਾ, ਗੁੱਸਾ ਨਾ ਮਨਾਇਓ, ਤੁਹਾਡੇ ਭਰਾ ਵਾ, ਤੁਹਾਨੂੰ ਕਹਿਣ ਦਾ ਹੱਕ ਹੈ ਕਿ ਵੀਰਾ ਗਲਤ ਨਾ ਬੋਲ, ਸਾਨੂੰ ਪਤਾ ਹੈ ਬਿਊਟੀ ਪਾਰਲਰ ਦਾ। ਉਹਨੇ ਪਰਟੇ ਐਂ ਟੇਢੇ ਮੇਢੇ ਕੀਤੇ, ਮੈਂ ਵੀ ਕਰਾ ਕੇ ਆਉਣੇ ਨੇ, ਉਹਨੇ ਇੱਦਾਂ ਵਾਲ ਮੁੰਨੇ ਨੇ, ਮੈਂ ਵੀ ਇੱਦਾਂ ਮੁੰਨ ਕੇ ਆਉਣੇ ਨੇ, ਉਹਨੇ ਇੱਦਾਂ ਦਾ ਸੂਟ ਪਾਇਆ। ਆ ਫੈਸ਼ਨ ਜਿੰਨਾ ਪ੍ਰਚਾਰ ਔਰਤ ਕਰ ਸਕਦੀ ਹੈ ਮਰਦ ਉਹਦੇ ਮੁਕਾਬਲੇ 'ਤੇ ਕੁਝ ਵੀ ਨਹੀਂ। ਤੁਸੀਂ ਭੈਣੋ ਸਵਾਲ ਕਰ ਸਕਦੇ ਹੋ ਭਲਾ ਕਿਉਂ ਇੱਕ ਬਾਜ਼ਾਰ ਵਿੱਚ ਆਉਂਦਾ ਨਾ ਸੂਟ ਡਿਜ਼ਾਇਨ ਇੱਦਾਂ ਦਾ, ਮਿੰਟੋ ਮਿੰਟੀ ਇੱਕ ਡਿਜ਼ਾਇਨ ਸਿਰਫ ਇੱਕ ਪਿੰਡ ਵਿੱਚੋਂ ਚੱਲਿਆ, ਇੱਕ ਸ਼ਹਿਰ ਵਿੱਚ ਚੱਲਿਆ, ਮਿੰਟੋ ਮਿੰਟ ਪੂਰੇ ਜ਼ਿਲ੍ਹੇ ਵਿੱਚ, ਹੌਲੀ ਹੌਲੀ 2 ਜ਼ਿਲ੍ਹਿਆਂ 'ਚ, ਫਿਰ 3 ਜ਼ਿਲ੍ਹਿਆਂ 'ਚ, ਪੰਜਾਬ ਦੇ ਅੰਦਰ ਜਿੰਨੀਆਂ ਵੀ ਨੌਜਵਾਨ ਲੜਕੀਆਂ ਸੀ ਇੱਕੋ ਡਿਜ਼ਾਇਨ ਦਾ ਸੂਟ ਪਾਉਣ ਲੱਗ ਪਈਆਂ। ਕਿਸੇ ਪੇਪਰ 'ਚ ਆਇਆ, ਕਿਸੇ ਟੀਵੀ 'ਚ ਆਇਆ ਨਾ, ਵੇਖੋ ਵੇਖੀ। ਅਤੇ ਜੇ ਇੱਕ ਭੈਣ ਪਾਠ ਕਰੇ, ਜੇ ਇੱਕ ਭੈਣ ਅਰਥ ਪੜ੍ਹੇ, ਜੇ ਇੱਕ ਭੈਣ ਗੁਰਦੁਆਰੇ ਆਣ ਕੇ ਆਪਣੀਆਂ ਭੈਣਾਂ ਨੂੰ ਸਮਝਾਓ, ਆਓ ਭੈਣੇ ਆਪਾਂ ਲੱਕ ਬੰਨ ਲਈਏ, ਆਪਾਂ ਗੁਰਬਾਣੀ ਨਾਲ ਜੁੜਨਾ, ਆਪਾਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਜੀਵਨ ਦੇ ਵਿੱਚ ਲੈ ਕੇ ਆਉਣੀ ਹੈ, ਕਿਉਂ ਨਹੀਂ ਪ੍ਰਚਾਰ ਹੋਏਗਾ। ਆਹ ਬੱਸਾਂ ਦੇ ਗਾਣਿਆਂ ਦੀ ਗੱਲ ਚੱਲਦੀ ਹੈ, ਜੇ 5 ਜਾਣੇ ਵੀ ਬੱਸ ਵਿੱਚ, 5 ਨਹੀਂ 2 ਜਾਣੇ ਵੀ ਖੜ੍ਹੇ ਹੋ ਜਾਣ ਬੱਸ ਵਿੱਚ, 2 ਜਾਣੇ, ਮੈਂ ਆਪਣਾ ਤਜਰਬਾ ਦੱਸਦਾ, 2007 ਦੀ ਗੱਲ ਹੈ, ਜਦੋਂ ਅਸੀਂ ਬੱਸ 'ਤੇ ਗੋਇੰਦਵਾਲ ਸਾਹਿਬ ਤੋਂ ਜਾ ਰਹੇ ਸੀ ਅਤੇ ਕਪੂਰਥਲੇ ਤੋਂ ਜਲੰਧਰ ਦੇ ਦਰਮਿਆਨ ਬੱਸ ਵਿੱਚ ਅਸੀਂ ਬੈਠੇ, ਉਹ ਸਮਾਂ ਐਸਾ ਹੁੰਦਾ ਸਵੇਰੇ ਸਵੇਰ ਦਾ, ਨੌਜਵਾਨ ਲੜਕੀਆਂ ਲੜਕੇ ਕਾਲਜ ਦੇ ਪੜ੍ਹਨ ਵਾਸਤੇ ਜਾਂਦੇ ਨੇ, ਬੜਾ ਗੰਦਾ ਗਾਣਾ ਲੱਗਾ ਅਤੇ ਮੈਂ ਬੈਠਾ ਸੀ, ਮੇਰੇ ਕੋਲ ਰਿਹਾ ਨਹੀਂ ਗਿਆ, ਮੈਂ ਹੁਣ ਕੰਡਕਟਰ ਨੂੰ ਸੰਬੋਧਨ ਕਿਹਾ, ਮੈਂ ਵੀਰੇ ਬੰਦ ਕਰ ਦਿਓ,
ਉਹਨੇ ਬੰਦ ਕਰ ਦਿੱਤੀ। ਜਲੰਧਰ ਤੋਂ ਅਜੇ 3 ਕਿਲੋਮੀਟਰ ਪਿੱਛੇ ਹੋਰ ਨੌਜਵਾਨ 2 ਚੜ੍ਹੇ ਅਤੇ ਉਹ ਜਦੋਂ ਚੜ੍ਹੇ ਤਾਂ ਉਹਨਾਂ ਵੇਖਿਆ ਵੀ ਬੱਸ ਵੀ ਤਾਂ ਕੁਝ ਲੱਗਾ ਹੀ ਨਹੀਂ ਅੱਜ, ਉਹਨਾਂ ਕੰਡਕਟਰ ਨੂੰ ਖੋਜ ਮਾਰੀ ਵੀ ਕੀ ਗੱਲ ਅੱਜ ਕੋਈ ਗਾਉਣ ਪਾਣੀ ਲਾਇਆ ਹੀ ਨਹੀਂ, ਇਹ ਤਾਂ ਮਤਲਬ ਰੋਜ਼ ਚੜ੍ਹਦੇ ਹੋਣਗੇ। ਉਹਨੇ ਇਸ਼ਾਰਾ ਕੀਤਾ ਮੇਰੇ ਵੱਲ, ਕਹਿੰਦਾ ਵੀ ਉਹ ਵਿੱਚ ਬੈਠਾ, ਉਹਨੂੰ ਪੁੱਛ ਲਿਜਾ ਕੇ। ਹੁਣ ਜਦੋਂ ਮੈਂ ਸਿਰ 'ਤੇ ਦਸਤਾਰ ਸਜਾਈ, ਉਹ ਮੋਨੇ ਨਾਲੇ ਜਵਾਕ ਹੈਗੇ ਸਨ, ਉਹਨਾਂ ਮੈਨੂੰ ਆਣ ਕੀ ਆਖਣਾ। ਉੱਥੋਂ ਮੈਂ ਅੰਦਾਜ਼ਾ ਲਾਇਆ ਥੋੜ੍ਹੀ ਜਿਹੀ ਹਿੰਮਤ ਕਰਨ ਦੀ ਜ਼ਰੂਰਤ ਹੈ ਸੀ, ਪਰ ਸਾਧ ਸੰਗਤ ਕਰਾਂਗੇ ਤਾਂ ਜੇ ਅਸੀਂ ਆਪ ਨਾ ਸੁਣਦੇ ਹੋਵਾਂਗੇ ਤੇ ਗੱਲ ਤਾਂ ਇਹੋ ਹੀ ਆ ਨਾ। ਹੁਣ ਉੱਥੇ ਤਾਂ ਕਈ ਵਾਰੀ ਬਾਪੂ ਐਂ ਕਰਕੇ ਕਹਿੰਦਾ ਵੀ ਕਨੈਕਟਰ ਨੂੰ ਕਹਿੰਦਾ ਮਾੜਾ ਐਂ ਹੋਈ, ਮੈਨੂੰ ਥੋੜ੍ਹਾ ਜਿਹਾ ਦੇਖ ਲੈਣ ਦੇ, ਵੀ ਘਰ ਦੇ ਨਿਆਣੇ ਨਹੀਂ ਵੇਖਣ ਦਿੰਦੇ, ਘਰ ਦੇ ਨਿਆਣੇ ਆਪੋ ਆਪਣਾ ਟੀਵੀ ਮੱਲਿਆ ਹੁੰਦਾ। ਇਹ ਅਸ਼ਲੀਲਤਾ ਨੂੰ ਬੰਦ ਕੌਣ ਕਰੇਗਾ? ਸਾਨੂੰ ਬੰਦ ਕਰ ਕਦੀ ਭੈਣੋ, ਆਪਾਂ ਹਿੰਮਤ ਕੀਤੀ ਹੈ? ਆ ਪਿੱਛੇ ਜੇ ਇੱਕ ਕਲਾਕਾਰ ਨੇ ਗੰਦੇ ਗਾਣੇ ਗਾਏ, ਦਲਜੀਤ ਦਾ ਆਉਂਦਾ ਨਾ ਵੀ ਉਹਨੇ ਗੰਦੇ ਗਾਣੇ ਗਾਏ, ਅਤੇ ਲੁਧਿਆਣੇ ਲੜਕੀਆਂ ਨੇ ਭੈਣਾਂ ਨੇ ਕਿੱਦਾਂ ਜਾ ਕੇ ਉਹਦੇ ਘਰ ਅੱਗੇ ਧਰਨਾ ਦਿੱਤਾ, ਪਰ ਕਿੰਨੀਆਂ ਭੈਣਾਂ ਨੇ ਜਿਹਨਾਂ ਧਰਨਾ ਦਿੱਤਾ? ਅੱਜ ਵੀ ਉਹਦਾ ਗਾਣਾ ਜਦੋਂ ਵਿਆਹਾਂ ਸ਼ਾਦੀਆਂ 'ਤੇ ਵੱਜਦਾ, ਉੱਥੇ ਹੋਰ ਨਹੀਂ ਕੋਈ 70 ਸਾਲ ਦੀ ਬਰੂੜੀ ਨੱਚੀ ਜਾਂਦੀ। ਧਰਨਾ ਦੇਣ ਦੇ ਅਰਥ ਕੀ ਰਹਿ ਗਏ? ਸਾਡੇ ਕੋਈ ਮੀਨਿੰਗ ਰਹਿ ਗਏ? ਅਸੀਂ ਕਦੀ ਸੋਚ ਕੇ ਦੇਖਿਆ ਇਸ ਅਸ਼ਲੀਲਤਾ ਨੂੰ ਕੌਣ ਬੰਨ ਪਾਏਗਾ? ਕੇਵਲ ਗੁਰਦੁਆਰੇ ਇਹਨਾਂ ਕੰਮਾਂ ਲਈ ਨਹੀਂ, ਮੱਥਾ ਟੇਕਿਆ ਸੋ ਫੁੱਲੀਆਂ ਲਈਆਂ ਅਤੇ ਆਪਣੇ ਘਰਾਂ ਨੂੰ ਚਲੇ ਗਏ। ਜੋ ਸਮਾਜ ਵਿੱਚ ਕੁਰੀਤੀਆਂ ਆ ਰਹੀਆਂ ਉਹਨਾਂ ਨੂੰ ਰੋਕਣ ਵਾਸਤੇ ਸਾਡਾ ਸਾਰਿਆਂ ਦਾ ਯੋਗਦਾਨ ਪਾਉਣ ਦਾ ਫਰਜ਼ ਬਣਦਾ ਹੈ। ਇਹ ਕਿਸੇ ਨੇ ਬਾਹਰੋਂ ਆਣ ਕੇ ਨਹੀਂ ਕਰਨਾ। ਕਹਾਂਗੇ ਜੀ ਵੇਖੋ ਜੀ ਬਾਹਰੋਂ ਕੋਈ ਨਹੀਂ, ਕਿਸੇ ਨੇ ਆਹ ਕੜੇ ਬੱਚਿਆਂ ਦੇ ਗੁੱਟਾਂ ਨਾਲ ਅਸੀਂ ਨਾਲ ਲੈ ਕੇ ਆਏ ਹਾਂ, ਕਿੰਨਿਆਂ ਬੱਚਿਆਂ ਨੇ ਕੜੇ ਪਵਾ ਲਏ ਨੇ, ਕੀ ਮਾਣ ਇਸ ਗੱਲ ਦਾ ਪਤਾ ਹੀ ਨਹੀਂ ਸੀ ਕਿ ਮੇਰੇ ਬੱਚੇ ਦੇ ਗੁੱਟ ਨਾਲ ਕੜਾ ਨੇ, ਧਾਗੇ ਬੱਧੇ ਹੋਏ ਨੇ, ਤੇਰੇ ਤੇਰੇ ਤਵੀਤ ਬੱਧੇ ਹੋਏ ਨੇ। ਪਤਾ ਕਿਉਂ? ਮੇਰੇ ਪੁੱਤ ਨੂੰ ਸੁਪਨਾ ਭੈੜਾ ਨਾ ਆਵੇ, ਮੇਰਾ ਪੁੱਤ ਡਰਦਾ। ਇਹ ਸੁਪਨੇ ਭੈੜੇ ਪਤਾ ਰਾਤ ਨੂੰ ਕਿਉਂ ਆਉਂਦੇ ਨੇ? ਕਿਉਂ ਆਉਂਦੇ ਨੇ ਭਲਾ? ਹੁਣ ਜਦੋਂ ਭੂਤਾਂ ਵਾਲਾ ਨਾਟਕ ਵੇਖ ਕੇ, ਸਾਡਾ ਇੱਕ ਮਿੱਤਰ ਸੀ ਉਹਦਾ ਬੇਟਾ ਭੂਤਾਂ ਵਾਲਾ ਨਾਟਕ ਵੇਖ ਕੇ ਤਾਂ ਰਾਤ ਨੂੰ ਕਮਰੇ 'ਚ ਆਪਣੇ ਕਮਰੇ 'ਚ ਹੀ ਨਾ ਜਾਵੇ ਮੁੜ ਕੇ। ਹੁਣ ਮੁੜ ਕੇ ਪਰਦਾ ਹਿਲਦਾ ਵੀ ਡਰਦਾ, ਲੱਖ ਲਾਂਟ ਵੇਖਣ ਦੀ ਕੀ ਲੋੜ ਪਈ ਵੀ ਜਿਹੜਾ ਪਰਦੇ ਤੋਂ ਡਰੀ ਜਾਂਦੇ, ਉੱਥੇ ਪਰਦਾ ਹਿਲੀ ਜਾਂਦਾ, ਮੁੜ ਕੇ ਡਰਦੇ ਨਹੀਂ ਜਾਂਦੇ। ਨਿਆਣਿਆਂ ਨੂੰ ਡਰਾਕੜ ਬਣਾਤਾ ਸੀ ਐਸੇ ਸੀਰੀਅਲ ਵਿਖਾ ਵਿਖਾ ਕੇ। ਨਿਆਣਿਆਂ ਦੀ ਗੱਲ ਛੱਡੋ, ਬੀਬੀ ਦੀ ਜਾਂਦੀ ਮੁੜ ਕੇ ਭੂਤ ਵੇਖ ਕੇ ਨਾ ਵੀ ਡਰਾਉਣੀ ਜੀ ਬੀਬੀ ਵੇਖ ਕੇ, ਉਹ ਮਰ ਗਈ, ਉਹਦੀ ਆਤਮਾ ਉਹ 'ਚ ਤੁਰੀ ਫਿਰਦੀ ਹੈ, ਇੱਕ ਬੀਬੀ ਮਰ ਜਾਂਦੀ ਹੈ, ਉਹਦੀ ਆਤਮਾ ਮੁੜ ਕੇ ਬੰਦੇ 'ਚ ਆ ਜਾਂਦੀ ਹੈ, ਬੰਦੇ ਦੀ ਆਤਮਾ ਮੁੜ ਕੇ ਫਲਾਣੇ 'ਚ ਆ ਜਾਂਦੀ ਹੈ। ਸਾਰਾ ਕੁਝ ਵੇਖ ਕੇ ਨਾ ਅਸੀਂ ਰਾਤ ਨੂੰ ਸੌਂ ਜਾਂਦੇ ਹਾਂ, ਫਿਰ ਰਾਤ ਨੂੰ ਤਰੇੜੀਆਂ ਆਉਂਦੀਆਂ, ਫਿਰ ਅਸੀਂ ਰਾਤ ਨੂੰ ਡਰਦੇ ਹਾਂ। ਸਾਡੇ ਘਰਾਂ ਵਿੱਚੋਂ ਸਤਿਗੁਰ ਦੀ ਬਾਣੀ, ਹੁਣ ਇੱਕ ਧਈਆ ਕਰ ਲਓ, ਇਹ ਤਾਂ ਸੀ ਬਿਮਾਰੀਆਂ ਦੇ ਨਾਲ, ਹੁਣ ਧਈਆ ਕਰ ਲਓ, ਗੁਟਕੇ ਲੈ ਕੇ ਜਾਓ, ਆਪਣੇ ਘਰਾਂ 'ਚ ਆਪ ਪਾਠ ਕਰੋ, ਸ਼ੁਰੂਆਤ ਕਰੀਏ ਨਾ। ਪੌੜੀ ਜਦੋਂ ਆਪਾਂ ਕੋਠੇ ਚੜ੍ਹਨਾ ਹੋਵੇ, 15 ਡੰਡਿਆਂ ਵਾਲੀ ਪੌੜੀ ਹੋਵੇ, ਤਾਂ ਸਭ ਤੋਂ ਪਹਿਲਾਂ ਪਹਿਲੀ ਪੌੜੀ 'ਤੇ ਪੈਰ ਰੱਖਣਾ, ਫਿਰ ਦੂਜੀ ਅਤੇ ਫਿਰ ਤੀਜੀ, ਕਿਉਂਕਿ ਹੌਲੀ ਹੌਲੀ ਪੌੜੀ ਜਿਹੜੀ ਹੈ ਉਹ ਭਾਰ ਸਾਡਾ ਚੱਲਦੀ ਜਾਂਦੀ। ਹੁਣ ਇੱਕਦਮ ਅਸੀਂ 15ਵੀਂ ਪੌੜੀ 'ਤੇ ਪੈਰ ਨਹੀਂ ਰੱਖ ਸਕਦੇ, ਸਾਨੂੰ ਥੱਲਿਓਂ ਚੱਲਣਾ ਪੈਣਾ। ਹੌਲੀ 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 ਪਾਠ ਕਰਨਾ ਸ਼ੁਰੂ ਕਰ ਦਈਏ, ਬੱਚਿਆਂ ਨੂੰ ਕੋਲ ਬਿਠਾਓ, ਧੀ ਨੂੰ ਦੂਰ ਕੀ ਜਾਣਾ। ਆ ਗਰਮੀਆਂ ਦੀਆਂ ਛੁੱਟੀਆਂ ਸਨ, ਸਿਆਣੀਆਂ ਮਾਵਾਂ ਨੇ ਧੀ ਨੂੰ ਆਟਾ ਗੁੰਨਣਾ ਸਿਖਾਤਾ ਹੋਣਾ, ਜਿਹੜੀਆਂ ਲੜਕੀਆਂ 8ਵੀਂ 'ਚ 9ਵੀਂ 'ਚ 7ਵੀਂ 'ਚ ਪੜ੍ਹਦੀਆਂ, ਲੈ ਧੀਏ ਇੱਦਾਂ ਆਟਾ ਗੁੰਨੀ ਦਾ, ਨਾਲ ਨਾਲ ਆਟਾ ਗੁੰਨ, ਨਾਲ ਨਾਲ ਪਾਠ ਕਰ, ਲੈ ਧੀਏ ਤੂੰ ਚਾਹ ਬਣਾ ਕੇ ਲਿਆ। ਮਾਫ ਕਰਨਾ ਗੱਲਾਂ ਬੜੀਆਂ ਕਰਨ ਵਾਲੀਆਂ, ਸਮਾਂ ਬੜਾ ਸੀਮਿਤ ਹੈ। ਅੱਜ ਲੜਕੀਆਂ ਵਿਆਹੀਆਂ ਜਾਂਦੀਆਂ ਨੇ, ਆਟਾ ਗੁੰਨਣਾ ਨਹੀਂ ਆਉਂਦਾ, ਸਬਜ਼ੀ ਬਣਾਉਣੀ ਨਹੀਂ ਆਉਂਦੀ, ਕੱਪੜੇ ਪ੍ਰੈਸ ਕਰ ਲੱਗਦੀਆਂ ਤਰੀਜਾਂ 3-3, ਮੁੜ ਕੇ ਪਤੀ ਕੁੱਟਦਾ, ਮੁੜ ਕੇ ਹਾਏ ਹਾਏ ਬੇੜਾ ਗਰਕ ਹੋ ਗਿਆ, ਬਾਬੇ ਕੋ ਜਾਓ ਲਾਚੀਆਂ ਲੈ ਆਓ, ਹੁਣ ਬਾਬਾ ਪ੍ਰੈਸ ਕਰ ਦੇਵੇ। ਪਤੀ ਨੇ ਲਿਆ ਕੇ ਬਤਾਉਣ ਦਿੱਤੇ, ਉਹ ਭਰ ਕੇ ਧਰਨੇ ਸੀ, ਉਹਨੇ ਪਾ ਤਾ ਵਿੱਚ ਪਾਣੀ ਭਿੰਡੀਆਂ, ਉਹ ਕਹਿੰਦੇ ਸੀ ਨਾ, ਕਹਿੰਦਾ ਸੀ ਵਿਚੋਲਾ ਕੁੜੀ ਬੜੀ ਸਿਆਣੀ, ਭਿੰਡੀਆਂ ਦੀ ਸਬਜ਼ੀ 'ਚ ਪਾ ਕੇ ਬਹਿ ਵੀ ਪਾਣੀ। ਹੁਣ ਭਿੰਡੀਆਂ ਪਾਣੀ ਵਾਲੀਆਂ ਕੌਣ ਖਾਏਗਾ ਜੀ? ਗੋਭੀ ਪਾਣੀ ਵਾਲੀ ਕੌਣ ਖਾਏਗਾ ਜੀ? ਅਗਲੇ ਮਾਵਾਂ ਨੇ ਵੀ ਪੁੱਤ ਪਾਲ ਕੇ ਜਵਾਨ ਕੀਤੇ, ਧੀਆਂ ਨੂੰ ਚੰਗੀ ਮੱਤ ਦੇਣੀ ਸ਼ੁਰੂ ਕਰ ਦਈਏ, ਚੰਗੇ ਸੰਸਕਾਰ ਘਰਾਂ ਤੋਂ ਆਰੰਭ ਹੋਣੇ ਨੇ। ਪਾਠ ਦੀ ਗੱਲ, ਇਹ ਚੰਗੇ ਸੰਸਕਾਰ ਪੁੱਤ, ਮਾਂ ਟੀਚਰ ਹੋਵੇ, ਮਾਂ ਭਾਵੇਂ ਪੁਲਿਸ ਅਫਸਰ ਹੋਵੇ, ਮਾਂ ਭਾਵੇਂ ਡਾਕਟਰ ਹੋਵੇ, ਪਰ ਜਦੋਂ ਘਰ ਆਵੇ ਉਹਦਾ ਇੱਕ ਦਾਇਰਾ ਹੋਣਾ ਚਾਹੀਦਾ ਕਿ ਉਹ ਚੰਗੇ ਗੁਣ ਆਪਣੇ ਜੀਵਨ 'ਚ ਧਾਰਨ ਕਰੇ। ਉਹਨੂੰ ਸਬਜ਼ੀ ਬਣਾਉਣੀ ਆਉਂਦੀ ਹੋਵੇ, ਉਹਨੂੰ ਚਾਹ ਬਣਾਉਣੀ ਆਉਂਦੀ ਹੋਵੇ, ਉਹਨੂੰ ਪ੍ਰਸ਼ਾਦਾ ਲਾਉਣਾ ਆਉਂਦਾ ਹੋਵੇ, ਉਹਨੂੰ ਆਟਾ ਗੁੰਨਣਾ ਆਉਂਦਾ ਹੋਵੇ। ਪੁਰਾਣੀਆਂ ਮਾਵਾਂ ਨਾਲ ਕਹਿ ਕੇ ਸਮਾਪਤੀ ਕਰਾਂ, ਪੁਰਾਣੀਆਂ ਮਾਵਾਂ ਜਦੋਂ ਨੂੰਹ ਦਾ ਇਮਤਿਹਾਨ ਲੈਂਦੇ ਸੀ ਨਾ ਆਟਾ ਗੁੰਨਣ ਦਾ, ਉਹ ਵੇਖਦੀਆਂ ਸੀ ਵੀ ਆਟਾ ਗੁੰਨਦਿਆਂ ਜੇ ਤਾਂ ਪਰਾਤ ਨਾਲ ਆਟਾ ਲੱਗਣ ਨਾ ਦਿੱਤਾ ਅਤੇ ਸੁਚੱਜੀ, ਅਤੇ ਜੇ ਲਾਗੇ ਆਟਾ ਖਿਲਾਰ ਦਿੱਤਾ, ਜਿਵੇਂ ਕੁਗੜੀ ਅੱਡੇ 'ਚ ਵੜਦੀ ਨਾ ਪੱਠਿਆਂੜੇ 'ਚ ਪੱਠੇ ਖਿਲਾਰ ਦਿੰਦੀ ਹੈ, ਅਤੇ ਲਾਗੇ ਪਰਾਤ ਦੇ ਆਟਾ ਖਿਲਾਰਿਆ, ਝੱਪਾਂ ਅਰਕਾਂ ਲਪੇੜੀਆਂ, ਪਾਣੀ ਗੱਚ ਬਲਚਾ ਜਿਹਾ ਕੀਤਾ, ਉਹ ਫਿਰ ਜਿਹੜੇ ਆਟਾ ਗੁੰਨਦਿਆਂ ਵੇਖ ਲੈਂਦੇ ਮੁੰਡੇ ਰੋਟੀ ਨਹੀਂ ਖਾਂਦੇ ਨਾ, ਉਹ ਕਹਿੰਦੇ ਪੁੱਤ ਭੁੱਖ ਨਹੀਂ ਚੌਲ ਖਾ ਲੈਂਦੇ, ਨਾਲ ਮੈਲ ਚੋਈ ਜਾਣੀ ਬੁਰਾ ਹਾਲ। ਇਹ ਮਾਵਾਂ ਵੇਖ ਲੈਂਦੇ ਸੀ ਵੀ ਆਟਾ, ਇਹ ਕਿਹਨੇ ਸਿਖਾਉਣਾ ਭਲਾ, ਆਟਾ ਗੁੰਨਣਾ ਭਲਾ ਧੀ ਨੂੰ ਕਿਹਨੇ ਸਿਖਾਉਣਾ ਭੈਣੋ? ਮਾਵਾਂ ਨੇ, ਮੈਂ ਕਿਹਾ ਸ਼ਾਇਦ ਕਿਸੇ ਜਹੇਦਾਰ ਨੇ ਸਿਖਾਉਣਾ ਬਾਹਰੋਂ ਆਣ ਕੇ, ਇਹ ਵੀ ਨਾ ਕਿਤੇ ਕਹਿ ਦਿਓ ਵੀ ਆਇਆ ਨਹੀਂ ਸਾਡੇ ਪਿੰਡ ਕੋਈ,
ਇਹ ਆਟਾ ਗੁੰਨਣਾ, ਰੋਟੀ ਬਣਾਉਣੀ, ਚਾਹ ਬਣਾਉਣੀ, ਹਰ ਇੱਕ ਚੀਜ਼ ਜਿਹੜੀ ਹੈ ਬੱਚਿਆਂ ਨੂੰ, ਧੀਆਂ ਨੂੰ, ਇੱਦਾਂ ਪੁੱਤਾਂ ਵਾਲੇ ਬੰਨੇ ਤੁਰ ਪਾਓ। ਪੁੱਤਾਂ ਨੂੰ ਗੁਣ ਕਿਹਨੇ ਸਿਖਾਉਣੇ ਨੇ? ਮਾਂ ਨੇ, ਬਾਪ ਨੇ, ਰਲ ਕੇ ਸਿਖਾਉਣੇ ਨੇ। ਪੁੱਤ ਕਿੱਦਾਂ, ਵੈਸੇ ਕੁਝ ਗੱਲਾਂ ਸਿਖਾਈਆਂ ਨਹੀਂ ਜਾਂਦੀਆਂ, ਸਿੱਖੀਆਂ ਜਾਂਦੀਆਂ। ਕਿਵੇਂ ਭਲਾ, ਜਦੋਂ ਘਰ 'ਚ ਸੱਸ ਹੋਵੇ, ਨੂੰਹ ਕੋਲ ਜਾਵੇ, ਉਹਦੇ ਕੋਲ ਜਾ ਕੇ ਉਹਦੀ ਉਹਦਾ ਸਿਰ ਨੱਪੇ, ਉਹਨੂੰ ਇਸ਼ਨਾਨ ਕਰਾਵੇ, ਧੀ ਵੇਖ ਰਹੀ ਹੈ, ਲਾਗੇ ਪੁੱਤ ਵੇਖ ਰਿਹਾ। ਪੁੱਤ ਕਹਿੰਦਾ, ਜੀ ਮੇਰੀ ਮਾਂ ਮੇਰੀ ਦਾਦੀ ਦੀ ਨਹੀਂ ਸੇਵਾ ਕਰਦੀ, ਕੱਲ੍ਹ ਨੂੰ ਮੇਰਾ ਵਿਆਹ ਹੋਣਾ ਨਾ, ਮੈਂ ਆਪਣੀ ਘਰਵਾਲੀ ਨੂੰ ਕਹਿਣਾ ਮੇਰੀ ਮਾਂ ਦੀ ਇੱਦਾਂ ਸੇਵਾ ਕਰੀ। ਅਤੇ ਅਸੀਂ ਪਤਾ ਕਰਦੇ ਹਾਂ, ਪੋਤਰੇ ਸਾਹਮਣੇ ਐਂ ਪੈਂਦੇ ਆਪਣੀ ਸੱਸ ਨੂੰ, ਐਂ ਵੇਹਨੇ ਕਾਲੀ ਮਾਤਾ ਮੰਨੂ, ਜਿਵੇਂ ਦੁਰਗਾ ਵੇਹਦੀ, ਐਂ ਤਸੂਰ ਫੜਿਆ ਹੁੰਦਾ ਹੱਥ 'ਚ। ਅਤੇ ਉਹ ਫਿਰ ਪੋਤਾ ਕਿਉਂ ਕਹਿੰਦਾ, ਕੋਈ ਨਹੀਂ ਮੇਰੀ ਵੀ ਘਰਵਾਲੀ ਆਉਣੀ ਨਾ, ਤੇਰੇ ਲਾਗੇ ਨਹੀਂ ਲੱਗਣ ਦੇਣਾ ਉਹਨੂੰ। ਬਿਲਕੁਲ ਆਲ ਜਿਵੇਂ ਭੈਰੋ ਬਾਰੇ ਨੇ ਵੀ, ਉਹਦੀ ਸਵਾਰੀ ਕੁੱਤੇ ਦੀ ਸੀ, ਮਨੁੱਖ ਦੀ ਖੋਪੜੀ ਉਹਦੇ ਹੱਥ ਵਿੱਚ ਫੜੀ ਹੈ, ਵਿੱਚ ਸ਼ਰਾਬ ਪਾਈ, ਉਹ ਲਹੂ ਪੀ ਜਾਂਦਾ, ਇਹ ਰੂਪ ਸਾਡਾ ਬਣਿਆ ਹੋਇਆ ਘਰਾਂ ਵਿੱਚ। ਅੱਜ ਭੈਰੋ ਦੀ ਸਵਾਰੀ ਕੁੱਤੇ ਦੀ ਹੈ, ਹੱਥ ਵਿੱਚ ਮਨੁੱਖ ਦੀ ਖੋਪੜੀ ਹੈ, ਵਿੱਚ ਸ਼ਰਾਬ ਹੈ, ਵਿੱਚ ਲਹੂ ਹੈ, ਬਾਟੇ ਭਰ ਭਰ ਪੀ ਜਾਂਦਾ, ਇਹ ਰੂਪ ਸਾਡੇ ਘਰਾਂ ਵਿੱਚ ਅੱਜ ਪਰਿਵਾਰਾਂ ਦਾ ਬਣਿਆ ਹੋਇਆ ਹੈ। ਅਸੀਂ ਆਪਣਾ ਹੁਲੀਆ ਵਿਗਾੜ ਚੁੱਕੇ ਹਾਂ, ਆਪਸ ਪਰਤਾਓ। ਸਤਿਗੁਰ ਨੇ ਆਖਿਆ ਸਿਲਾ ਸੰਤੋਖ, ਆਪਣੇ ਅੰਦਰ ਸੰਤੋਖ ਨੂੰ ਸਿਰ ਬਣਾ ਲਾ, ਪੀਸਣ ਹੱਥ ਦਾਨ। ਕਹਿਣ ਲੱਗੇ ਫਿਰ ਇਹ ਸਾਰਾ ਜਦੋਂ ਤੇਰੇ ਅੰਦਰ ਦਵਾਈ ਤਿਆਰ ਹੋ ਜਾਏਗੀ ਨਾ, ਦੁੱਖ ਮੋਹਰਾ ਮਾਰਨ ਹਰ ਨਾਮ, ਸਿਲਾ ਸੰਤੋਖ ਪੀਸਣ ਹੱਥ ਦਾਨ, ਨਿਤ ਨਿਤ ਲੇਵੋ। ਇਹ ਦਵਾਈ ਨੂੰ ਨਿਤ ਲੈ, ਨਿਤ ਨਿਤ ਲੇਵੋ, ਨਾ ਸੀਜੇ ਦੇ, ਤੇਰੀ ਫਿਰ ਦੇਹ ਸਿੱਝੇਗੀ ਨਹੀਂ, ਤੇਰੇ ਅੰਦਰ ਵਿਕਾਰ ਆਉਣਗੇ ਨਹੀਂ। ਨਿਤ ਨਿਤ ਲੇਵੋ ਨਾ ਸੀਜੇ ਦੇ, ਅੰਤ ਕਾਲ ਮਾਰੇ ਜਾਮੋ ਠੇ, ਐਸਾ ਦਾਰੂ ਖਾਹੇ ਗਵਾਰ, ਹੇ ਗਵਾਰ ਬੰਦਿਆ ਇਹੋ ਜਿਹਾ ਦਾਰੂ ਰੋਜ਼ ਖਾ, ਜਿੱਤ ਖਾਧੇ ਤੇਰੇ ਜਾਹੇ ਵਿਕਾਰ, ਜਿਸ ਖਾਣ ਨਾਲ ਤੇਰੀ ਜ਼ਿੰਦਗੀ ਦੇ ਵਿਕਾਰ ਮੁੱਕ ਜਾਣ, ਬੁਰੀਆਂ ਆਦਤਾਂ ਸਮਾਪਤ ਹੋ ਜਾਣ। ਆਓ ਆ ਥਾਂ ਥਾਂ 'ਤੇ ਮੱਥੇ ਟੇਕਣੇ ਬੰਦ ਕਰੀਏ, ਸਿਵਾਏ ਗੁਰੂ ਤੋਂ ਪਾਸੇ ਨਾ ਜਾਓ, ਸਿਰਫ ਗੁਰੂ ਕੋਲ ਜ਼ਿਆਦਿਆਂ ਕੋਲ ਜਾਈਏ ਨਾ, ਅਤੇ ਫਿਰ ਪਤਾ ਕੀ ਹੋਣਾ, ਜਿੱਦਣ ਸਾਨੂੰ ਲੋੜ ਪੈਣੀ ਹੈ, ਸਾਰਿਆਂ ਭੁਲੇਖੇ 'ਚ ਰਹਿਣਾ ਵੀ ਕਿਤੇ, ਉਹ ਜਿਹੜਾ ਦੋ ਬੇੜੀਆਂ 'ਚ ਪੈਰ ਰੱਖੇ ਨਾ, ਦੋ ਬੇੜੀਆਂ 'ਚ ਪੈਰ ਰੱਖੇ, ਭਲਾ ਕੀ ਹੁੰਦਾ ਉਹਦੇ ਨਾਲ, ਉਹ ਡੁੱਬ ਜਾਂਦਾ। ਅਤੇ ਆਉਂਦੇ ਜਦੋਂ ਦੋ ਘਰਾਂ ਦਾ ਪ੍ਰਾਹੁਣਾ ਵੀ ਭੁੱਖਾ ਰਹਿੰਦਾ, ਭਾਈ ਗੁਰਦਾਸ ਜੀ ਨੇ ਲਿਖਿਆ, ਬਹੁਤ ਹੀ ਘਰੀ ਪ੍ਰਾਹੁਣਾ ਜੋ ਰਹਿੰਦਾ ਭੁੱਖਾ, ਬਹੁਤਿਆਂ ਘਰਾਂ ਦਾ ਪ੍ਰਾਹੁਣਾ ਜਿਵੇਂ ਭੁੱਖਾ ਰਹਿੰਦਾ ਨਾ, ਇੱਦਾਂ ਹੀ ਹੋਣਾ ਸਾਡੇ ਨਾਲ। ਅਸੀਂ ਗੁਰੂ ਕੋਲ ਵੀ ਆਉਂਦੇ ਹਾਂ, ਪੀਰ ਕੋਲ ਵੀ ਜਾਂਦੇ ਹਾਂ, ਮੰਦਰ ਵੀ ਜਾਂਦੇ ਹਾਂ, ਜਦੋਂ ਸਾਨੂੰ ਲੋੜ ਪਈ ਸਾਰਿਆਂ ਆਸ ਲਾਉਣੀ ਵੀ ਸ਼ਾਇਦ ਉਹਦੇ ਕੋਲ ਗਿਆ ਹੋਣਾ, ਉਹਨੇ ਇਹਦੀ ਬਾਂਹ ਫੜ ਲੈਣੀ ਹੈ। ਜੇ ਇੱਕੋ ਗਵਾਈਏ ਤਾਂ ਫਿਰ ਗੱਲ ਵਧੀਆ ਹੁੰਦੀ ਹੈ। ਆਓ ਇੱਕੇ ਗੁਰੂ ਦੇ ਅੱਗੇ ਸਿਰ ਚੁਕਾਓ, ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ, ਧਾਗੇ ਤਵੀਤ ਜੰਤਰ ਮੰਤਰ ਛੱਡ ਕੇ ਸਵਾਏ ਗੁਰੂ ਤੋਂ ਦੂਜੇ ਅੱਗੇ ਨਮਸਕਾਰ ਨਾ ਕਰੋ। ਆਪ ਬਾਣੀ ਪੜ੍ਹੀਏ, ਆਪ ਵਿਚਾਰੀਏ, ਚੰਗੀਆਂ ਪੁਸਤਕਾਂ ਆਪਣੇ ਘਰਾਂ ਵਿੱਚ ਰੱਖੋ, ਚੰਗਾ ਸੁਣਨ ਅਤੇ ਚੰਗਾ ਵਿਚਾਰਨ ਦੀਆਂ ਆਦਤਾਂ ਪਾਓ। ਬਹੁਤ ਵਾਰੀ ਸੇਵਾ ਦੱਸੀ ਨਹੀਂ ਜਾਂਦੀ, ਪ੍ਰੈਕਟੀਕਲ ਜਦੋਂ ਪਰਿਵਾਰ ਵਿੱਚ ਕੀਤੀ ਜਾਏ ਬੱਚਿਆਂ 'ਤੇ ਅਸਰ ਵਧੀਆ ਪੈਂਦਾ ਹੈ। ਸਤਿਗੁਰੂ ਜੀ ਕਿਰਪਾ ਕਰਨ। ਸਿੱਖੀ ਲਹਿਰ ਵੱਲੋਂ ਆਪ ਜੀ ਦੇ ਨਗਰ ਵਿੱਚ ਇਹ ਸਮਾਗਮ ਰੱਖਿਆ ਗਿਆ ਸੀ, ਜਿਸ ਵਿੱਚ ਸਾਧ ਸੰਗਤ ਆਪ ਜੀ ਨੇ ਹਾਜ਼ਰੀਆਂ ਭਰੀਆਂ ਹਨ। ਇੱਕੋ ਮਨੋਰਥ ਹੈ, ਜਾਗ ਲੱਗਣੀ। ਜਿਵੇਂ ਦੁੱਧ ਹੁੰਦਾ ਹੈ ਨਾ, 100 ਕਿਲੋ ਦੁੱਧ ਹੋਵੇ, ਉਹਨੂੰ ਮਾੜੀ ਜਿਹੀ ਜਾਗ ਲਾਈ ਜਾਂਦੀ ਹੈ, ਉਹਦਾ ਦਹੀਂ ਬਣ ਜਾਏ, ਫਿਰ ਰਿੜਕੀ ਅਤੇ ਮੱਖਣ ਨਿਕਲ ਆਵੇ। ਇਹ ਜਾਗ ਲਾਉਣ ਤੁਰੇ ਹਾਂ ਵੀ ਅਸੀਂ ਭੁੱਲ ਚੁੱਕੇ ਹਾਂ ਆਪਣੇ ਗੁਰੂ ਨੂੰ, ਥਾਂ ਥਾਂ 'ਤੇ ਮੱਥੇ ਟੇਕੀ ਜਾ ਰਹੇ ਹਾਂ, ਮੁਸਲਮਾਨਾਂ ਦੀਆਂ ਕਬਰਾਂ ਦੇ ਉੱਪਰ ਹਰੀਆਂ ਚਾਦਰਾਂ ਚੜ੍ਹ ਰਹੀਆਂ, ਅਤੇ ਪਾਕਿਸਤਾਨ ਤੋਂ ਆਣ ਕੇ ਮੁਸਲਮਾਨ ਨਹੀਂ ਚੜਾਉਂਦੇ ਸੁੱਖਨਾ, ਅਸੀਂ ਚੜ੍ਹਾ ਰਹੇ ਹਾਂ ਵੀ ਪੀਰ ਜੀ ਸਾਡੀ ਰੱਖਿਆ ਕਰਿਓ, ਕਿਰਪਾ ਕਰਿਓ ਸਾਡੇ 'ਤੇ। ਆਓ ਪਾਤਸ਼ਾਹ ਦੀ ਬਾਣੀ ਦੀ ਵਿਚਾਰ ਆਪਣੀ ਜ਼ਿੰਦਗੀ ਵਿੱਚ ਵਸਾਈਏ। ਰੇ ਜੀ ਨਲਾਜ ਲਾਜ ਤੋਏ ਨਾਹੀਂ, ਹਰ ਤਜ ਕਤ ਕਾਹੂ ਕੇ ਜਾਹੀਂ, ਜਾ ਕੋ ਠਾਕੁਰ ਉੱਚਾ ਹੋਈ ਸੋ ਜਨ ਪਰ ਘਰ ਜਾਤ ਨਾ ਸੋਈ। ਜਿਹਦਾ ਮਾਲਕ ਇੰਨਾ ਉੱਚਾ ਹੋਵੇ ਉਹਦਾ ਸੇਵਕ ਗੁਆਂਢੀਆਂ ਘਰੋਂ ਜਾ ਕੇ ਮੰਗਦਾ ਚੰਗਾ ਨਹੀਂ ਲੱਗਦਾ। ਆਓ ਗੁਰੂ ਕਿਰਪਾ ਕਰੇ। ਆ ਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਪਾਤਸ਼ਾਹ ਦੀ ਵਿਚਾਰ, ਜੇ ਕਿਸੇ ਦੇ ਮਨ ਵਿੱਚ ਸ਼ੰਕਾ ਹੋਵੇ ਸਵਾਲ ਕਰਿਓ, ਜ਼ਰੂਰ ਖੁਸ਼ੀ ਹੋਏਗੀ। ਬਾਅਦ ਵਿੱਚ ਗੱਲਾਂ ਕਰਨ ਦਾ ਕੋਈ ਲਾਭ ਨਹੀਂ ਹੁੰਦਾ ਵੀ ਇਹ ਕਬਰਾਂ ਦੀ ਪੂਜਾ ਬਾਰੇ ਬਾਣੀ ਕੀ ਆਉਂਦੀ ਹੈ, ਜੀ ਕਬਰਾਂ ਦੀ ਪੂਜਾ ਕਰਨੀ ਚਾਹੀਦੀ ਕਿ ਨਹੀਂ ਕਰ, ਕਿਉਂਕਿ ਚੱਕਰ ਪਤਾ ਕੀ ਹੈ, ਜਿਨ੍ਹਾਂ ਨੇ ਗੁਰਮਤਿ ਦਾ ਇੱਕ ਅੱਖਰ ਨਾ ਪੜ੍ਹਿਆ ਹੁੰਦਾ ਉਹ ਬਾਅਦ ਵਿੱਚ ਗੱਲਾਂ ਕਰ, ਉਹ ਤਾਂ ਇੰਝ ਕਹਿ ਗਏ ਜੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਕੀਤੀ ਹੈ। ਬਾਣੀ ਵਿੱਚ ਲਿਖਿਆ, ਦੁਬਧਾ ਨਾ ਪੜ੍ਹੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈ, ਨਾ ਸਿੱਖ ਨੇ ਮੜੀਆਂ ਪੂਜਣੀਆਂ, ਨਾ ਮਸਾਣਾਂ 'ਤੇ ਜਾਣਾ, ਅਤੇ ਨਾ ਗੁਰੂ ਤੋਂ ਸਿਵਾਏ ਕਿਸੇ ਦੂਜੇ ਅੱਗੇ ਸਿਰ ਚੁਕਾਉਣਾ। ਇਹ ਫੈਸਲਾ ਸਾਡੇ ਆਪਣੇ ਹੱਥ ਵਿੱਚ ਹੈ, ਥਾਂ ਥਾਂ ਭਟਕਣਾ ਹੈ ਜਾਂ ਇੱਕ ਦਰ ਦੇ ਆਉਣਾ ਹੈ। ਆਓ ਹੁਣ ਸਵਾਲ ਜਵਾਬ ਦਾ ਪ੍ਰੋਗਰਾਮ ਹੈ, ਕਿਸੇ ਦੇ ਮਨ ਵਿੱਚ ਕੋਈ ਸਵਾਲ ਹੋਵੇ, ਕਿਸੇ ਭੈਣ ਦੇ ਮਨ ਵਿੱਚ, ਕਿਸੇ ਵੀਰ ਬਜ਼ੁਰਗ ਦੇ ਮਨ ਵਿੱਚ ਬਾਣੀ ਪ੍ਰਤੀ, ਬਿਨਾਂ ਝਿਜਕ ਪੁੱਛੋ। ਵੀਰ ਗੁਰਜਨ ਸਿੰਘ ਉਹਨਾਂ ਸਵਾਲਾਂ ਦੇ ਜਿਹੜੇ ਤੁਸੀਂ ਸਵਾਲ ਕਰਨੇ ਉਹ ਲਿਖ ਲੈਣਗੇ, ਅਤੇ ਵੀਰ ਸੁਖਵਿੰਦਰ ਸਿੰਘ ਦਦੇਰ ਉਹਨਾਂ ਸਵਾਲਾਂ ਦੇ ਜਵਾਬ ਇੱਥੇ ਦੇਣਗੇ।
ਬੜੇ ਪਿਆਰ ਨਾਲ ਆਪ ਜੀ ਨੇ ਇਸ ਸਮਾਗਮ ਨੂੰ ਸਰਵਣ ਕਰਨਾ। ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।